सत श्री अकाल टीवी पंजाब देख रहे दर्शकों का स्वागत। मैं हाँ दीपिका खोसला, तो तुसी देख रहे हो साडा खास प्रोग्राम न्यूज़ दैट मैटर्स। प्रोग्राम दे विच गल करांगे भाजपा दी और गुजरात चोणां दी, क्योंकि गुजरात चोणां दे विच एक तो बाद एक रणनीति जो है वह उलीकी जा रही है, गढ़ मन्निया जांदा है गुजरात नूं भाजपा दा, और सनमारी विरोधी धिरां दे वल्लों करण दियां अड्डी चोटी का जोर जो है वह लगाया जा रहा है। फिलहाल इधर नवा पैंतड़ा भाजपा के वलों भी खेडिया जा रहा है, किन्ना कु रास आता है चर्चा उस उत्ते करांगे, और ये नाल ही गल अफसाना खान की करनी भी बनती है, क्योंकि NIA की रडार उत्ते आ चुकी है। 5 घंटे कहा जा रहा है कि पुछगिछ हुई है, हुण इस पुछगिछ दे विच की कुछ सवाल जवाब होए ने, आखिर ये रडार उत्ते आई ही क्यों, इस उत्ते भी चर्चा करांगे। और इहदे नाल ही गल करांगे सुखबीर बादल दी, क्योंकि चर्चा छिड़ी है कि पछड़ गए ने हुण सियासतदान ने, कि सियासत विच्चों पछड़े ने क्योंकि अकाली दल तां पहले ही काफ़ी पिछे नूं नज़र आ रहा है, या फिर जिस पंथ दीआं इह गल्लां करदे ने हुण पंथ दे नाम उत्ते, पंथ नूं लै के जो दावे किए जा रहे ने उन्हां दे विच भी पछड़ते हुए नज़र आ रहे ने। गलबात इस दी भी करांगे, और इहदे नाल ही गल करांगे एक होर कांग्रेसी लीडर दी जो कि विजिलेंस दी रडार उत्ते आ गया है। वैसे अजकल जिवें कांग्रेसियां दी चर्चा छिड़दी है और कहा जाता है कि विजिलेंस दी रडार उत्ते है, तो कोई नवी गल नहीं लगती, क्योंकि एक तो बाद एक जिवें एक मुढ़ वज्जिया होया है, तो उस तो बाद अगला नाम केड़ा होवेगा इस उत्ते जरूर सस्पेंस बरकरार रहिंदा है कि हुण कौन रडार उत्ते आ गया। पर कांग्रेसियां दा समा कोई बहुता चंगा नहीं चल रहा, जदों दी मान सरकार बनी है चर्चा तमाम मुद्दों उत्ते होवेगी। और रिशी सुनक बारे भी गलबात करांगे, क्योंकि ब्रिटेन दे प्रधानमंत्री बने ने, माण महसूस किया जा रहा है भारतीयों दे वल्लों, पर सियासतदान आपस में बहस पए ने, आखिर ब्रिटेन का प्रधानमंत्री एक भारती बनता है खुशी की गल है, पर ये सियासतदान इस उत्ते भी आपस में तू तू मैं मैं दे विच जुट गए ने, हुण किहड़ा मुद्दा चुक लिया गया है उस उत्ते गलबात करांगे। तमाम मुद्दों ते विस्थारपूर्वक चर्चा दे लई मेरे नाल टीवी पंजाब दे सीनियर एडिटर जसवीर हुसैन जी मौजूद ने। जसवीर जी बहुत बहुत स्वागत है प्रोग्राम दे विच तुहाडा। बहुत बहुत शुक्रिया दीपिका जी, और टीवी पंजाब दे तमाम दर्शकों नूं सत श्री अकाल, आदाब, नमस्कार, जय भीम। तजसवीर जी, शुरुआत मैं पंजाब दीआं सड़कां तों करना चाहांगी, क्योंकि रोज़मर्रा दा जो जीवन दे विच लोक बिल्कुल आंदे जांदे ने, कोई काम ते जांदा है, कोई किते आना जाना लगा रहिंदा है लोकां दा, और साडे जन जीवन नूं प्रभावित भी करदे ने टोल टैक्स। और टोल टैक्स जदों किसान अंदोलन चलिया उदों तां फ्री रहे, उस तों बाद फिर टोल टैक्स लगने शुरू हो गए, तो हुण चर्चा छिड़ी है कि टोल फ्री हो जाणगियां सड़कां। खास तौर पर मान हुणा दा जो बयान सामने आया, उन्हां वल्लों जो ऐलान किया गया, उसने किते ना किते खुशी जरूर लिया दित्ती है आम लोकां दे चेहरे दे उत्ते, पर ये सारे ही पंजाब दे टोल फ्री सड़कां हो जाणगियां, या फिर जिस तरह संगरूर तो एक शुरुआत की गई है और 5 सालां दे विच हौली हौली ये चीज़ां कीतियां जाणगियां। दीपिका जी, तुसी गल कीती है सड़कां तो शुरुआत हुंदी आ, सड़क तो ही संसद तक दा सफर चलदा आ जी, और ये भी कह जांदा है कि जदों सड़कां सुन्नियां हो जांदियां ने ते संसद आवारा हो जांदी है। सड़कां दे उत्ते चहल पहल हुंदी रहनी चाहीदी आ, सड़कां दे उत्ते लोकां दी आवाज गूंजदी रहनी चाहीदी आ, और सड़कां ही एक थां तो दूजी थां ना सिर्फ जिंदगी नूं रफ्तार बख्शदियां ने बल्कि तरक्की वल नूं भी लैके जांदियां ने। पर इन्हां सड़कां दे विच कुछ अवरोध ने, कुछ रोकां ने, ये रोकां कहण नूं तां रफ्तार वधाउण लई ने कि भाई असीं बेहतर तुहानूं सड़कां दिंदे आ, इस करके उहदे बदले च तुहानूं कुछ टैक्स देने पैणगे, कुछ टोल देने पैणगे। टोल नाक्यां दे उत्ते थां थां तुहानूं परची कटवाउणी पैंदी है। कहण वाले वी कहिंदे ने कि भाई जदों असीं गड्डी खरीददे आ ते उदों रोड टैक्स तां दे दिंदे आ, फिर टोल टैक्स कहड़ी गल दा, या तां रोड टैक्स उह बंद कर दिओ या फिर टोल टैक्स लै लो, एक चीज़ इहदे विचों कर ली जावे। हुण जिहड़ी तुसीं संगरूर दी गल कीती आ, 2 टोल प्लाजे जिहड़े उहनां दी टन्योर पूरी हो गई सी, समा पूरा हो गया सीगा, उह चाहुंदे सी कि थोड़ा जिहा समा सानूं होर दित्ता जावे क्योंकि कोरोना दे दौर च साडा नुकसान होया। भगवंत मान दी सरकार कहिंदी नहीं, तुहानूं समा होर नहीं देणा, जिन्ने समें दा सी तुहाडा पूरा हो गया, हुण तुहानूं इत्थों टोल प्लाजे चक्कणे पैणगे। चक्के गए, लोक बिना पैसे दित्ते उत्थों लंघण लग पए। इसे तरीके नाल हुण 2 टोल प्लाजे होर निशाने ते ने जिन्हां दी टन्योर जल्दी पूरी होण वाली आ। ते कल लुधियाणे दे विच विश्वकर्मा दिवस ते पहुंचे सी भगवंत मान, उन्होंने कहा कि पंजाब नूं असीं टोल मुक्त करना आ,
एक एक करके जिदा जिदा इन्हों की टन्योर पूरी होंगी जाएगी, क्योंकि इन्हों का भी ठेका होंगे दीपिका जी। इन्होंने कोई रोड बनाना होंगे, रोड बनाते वो पैसा खर्च करते, तो फिर उस पैसे की उगराई उत्ते टैक्स ला के पैसे की लागत की भी उगराई, तो उत्ते जो प्रॉफिट लेना वो उगराई भी उस तरीके कर ली जाती है। हुण लाडोवाल टोल प्लाजा आ सतलुज दरिया के कंडे, पंजाब का सब तो महंगा टोल प्लाजा आ, जिथे एक हौका निकलता है परची कटवाउण लग्या। लुधियाने दे विच ही खड़ के भगवंत मान कहिंदे हुण टोल मुक्त करना है, असीं जिदा जिदा नंबर जिदा जिदा आई गया चकवा देने आ। चंगी गल है चकवा दिते जाण तां, पर इस सब दे संदर्भ दे विच इधर भगवंत मान होरी ऐलान करदे आ, दूजे पासे रवनीत बिट्टू होरी इस गल नूं बोच भी लैंदे आ। रवनीत बिट्टू होर ने कल सोशल मीडिया से एक पोस्ट पाई है, कहिंदे भगवंत मान जी तुसीं हर तीजे चौथे दिन जिहड़ा आ उह लुधियाने दे विच आउंदे हो, लुधियाने दे विच आउंदे हो ते वड्डे वड्डे भाषण ते ऐलान करके भी जांदे हो, नाल पूरे लुधियाने दे विच तुहाडी आमद ते वड्डे वड्डे फ्लैक्स बोर्ड लग जांदे ने, तुहाडे जिहड़े कीते होए ऐलान ने, तुहाडियां जिहड़ियां गल्लां ने उहनां दे लग जांदे ने कि आ कर रही है आम आदमी पार्टी। पर कहिंदे हैरानी इस गल दी है, लुधियाने लई 7 महीनों दे विच एक भी चज दा प्रोजैक्ट तुसीं ऐलान नहीं कीता, सिर्फ फोकियां मशहूरियां करन च लगे हुए आ, बयान देण च लगे हुए आ। उदण असीं मन्नांगे जिद्दण लुधियाने लई तुसीं कोई वड्डा प्रोजैक्ट ऐलानोगे नहीं, बल्कि उहनूं अमल दे विच लिआउण दी भी गल करोगे। हुण एक पासे भगवंत मान दे ऐलान ते दूजे पासे दीपिका जी उसे ही थां ते लुधियाने तो सांसद रवनीत बिट्टू का जिहड़ा वह घेरना भगवंत मान होरां नूं अपने आप दे विच कह सकदे आ कि विरोधी धिर ते सत्ता धिर एक दूजे नूं पैर ते ही घेरन की पूरी पूरी कोशिश जिहड़ी आ उह कीती जा रही है। हुण इहदे तों बाद आम आदमी पार्टी किहो जिहा जिहड़ा जवाब दिंदी है रवनीत बिट्टू होरां नूं। पर धरनिआं दी गल जे कर लईए, आपां टोल प्लाजिआं दी गल कर लईए, तां टोल प्लाजिआं दे संदर्भ दे विच एक समय भी चर्चा चली सी, रवनीत बिट्टू भी लाडोवाले टोल प्लाजा के उत्ते धरना ला के बह गए सीगे, उदों इन्होंने भी कहा सी बंद कर दिओ टोल, नहीं करन देना सी इकट्ठा। पता नहीं की हुई, थोड़े समय बाद वो धरना चक लिया, कहिंदे जी सहमति बन गई है। हुण सहमति बनी किहड़ी गल ते आ ये नहीं पता लगा। फिर एक बारी सिमरजीत सिंह बैंस ने उत्थे आण के धरना लाया सीगा, थोड़ी देर धरना लाया, उदू बाद कहिंदे सहमति बन गई है, पता नहीं किहड़ी गल ते सहमति। हुण उह सहमति किसान अंदोलन के दरमियान किसानां नाल नहीं बन सकी, लाडोवाल टोल प्लाजा ते वह धरना ला के बैठे रहे साल तक, उन्होंने कोई सहमति नहीं बनी इन्हों टोल प्लाजा की। हाँ, इन्होंने लीडर सहमति बन जाती है। हुण देखते हैं भगवंत मान भी आने वाले दिनों कितने सहमति बना के गल सार देंगे ने, या फिर सच्ची हुई ये टोल प्लाजा जिहड़ा आ वह चक्या जाता, लोगों को राहत मिलती है। और देखो किस तरीके ना लाडोवाल टोल प्लाजा फलौर के नेड़े ते लुधियाने के दरमियान वगदे सतलुज दरिया ते नहीं सी बनया, यह सानेवाल च बनया हुआ सीगा, सानेवाल तो चक के इतने दरिया के उत्ते लिया गया। क्यों? क्योंकि दरिया आ आसे पासे कोई सबसीट्यूट राह नहीं है लंघन लई, तुहानू मजबूरी आ उत्थों ही लंघना पैना। तो जे सानेवाल सी, सानेवाल तो इधर उधर पिंडा पुंडा दे विच दी हो के लोग टोल बचा के भी निकल जाते सीगे, तो हुण उहनू इत्थे लाया गया। देखो इत्थों भी जदों टन्योर पूरी हुंदी चकवा पाउंदे, हैरानी इस गल दी है कि टोल प्लाजिआं दे बोर्ड दे उत्ते भा तो मोटे मोटे अखर च लिखे होंगे कि जे तुसी टू साइड लैनी है परची आन जाने की तो इन्ने पैसे लगन गए, कार दे इन्ने, जीप दे इन्ने, बस दे इन्ने, बाकियां दे हैवी व्हीकल्स दे इन्ने, पर उत्थे कितने मोटे अखर च यह नहीं लिखा तुहानू पढ़न नू मिलेगा कि भाई इस टोल प्लाजे की म्याद इन्नी तरीक तो यह शुरू होया तो इस साल इन्नी तरीक नू इन्हें बंद हो जाना, तुहानू नज़र नहीं आएगा। होएगा तो कितने इन्ना क बरीक लिखा होएगा ਜਿਹੜਾ ਤੁਹਾਡੇ ਤੋਂ ਪੜ੍ਹੇ ਹੀ ਨਹੀਂ ਜਾਣਾ। ਦੀਪਿਕਾ ਜੀ ਜੀ ਬਿਲਕੁਲ, ਔਰ ਜਸਵੀਰ ਜੀ ਇਹਦੇ ਨਾਲ ਹੀ ਗੱਲ ਆਪਾਂ ਅਫਸਾਨਾ ਖਾਨ ਦੀ ਵੀ ਕਰਾਂਗੇ। ਕੱਲ ਐਨਆਈਏ ਨੇ ਪੁੱਛਗਿੱਛ ਕੀਤੀ ਹੈ, 5 ਘੰਟੇ ਪੁੱਛਗਿੱਛ ਹੋਈ ਹੈ, ਰਡਾਰ ਉੱਤੇ ਕਿ ਆ ਗਈ ਅਫਸਾਨਾ ਖਾਨ ਕਿਹਾ ਜਾ ਰਿਹਾ ਹੈ, ਇਸ ਨੂੰ ਕਿਵੇਂ ਦੇਖਦੇ ਹੋ? ਅਸਲ ਦੇ ਵਿੱਚ ਪਿਛਲੇ ਦਿਨੀ ਐਨਆਈਏ ਨੇ ਛਾਪੇਮਾਰੀਆਂ ਕੀਤੀਆਂ ਪੰਜਾਬ 'ਚ ਕਈ ਥਾਵਾਂ ਦੇ ਵਿੱਚ, ਔਰ ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਰਡਾਰ ਤੇ ਸੀ ਗੈਂਗਸਟਰ, ਕਿਤੇ ਬਠਿੰਡੇ 'ਚ ਛਾਪਾ ਵੱਜਦਾ, ਕਿਤੇ ਫਰੀਦਕੋਟ, ਕਦੇ ਕਿਤੇ, ਕਾਫੀ ਥਾਵਾਂ ਦੇ ਉੱਤੇ ਜਿਹੜੀ ਆ ਉਹ ਪੁੱਛ ਪੜਤਾਲ ਕੀਤੀ ਗਈ। ਇਸ ਸਭ ਦੇ ਦਰਮਿਆਨ ਪਤਾ ਲੱਗਾ ਕਿ ਐਨਆਈਏ ਜਿਹੜੀ ਹੈ ਉਹਦੇ ਧਿਆਨ ਦੇ ਵਿੱਚ ਇਹ ਗੱਲ ਆਈ ਕਿ ਅਫਸਾਨਾ ਖਾਨ, ਕਿਉਂਕਿ ਮੂੰਹ ਬੋਲੀ ਭੈਣ ਸੀਗੀ ਸਿੱਧੂ ਮੂਸੇਵਾਲੇ ਦੀ,
उस कतल के संदर्भ दे विच ही जिहड़ियां चीजां चलदियां पईआं ने। पता लगा कि इसे दरम्यान गोल्डी बराड़ ने जिहड़ी वीडियो बना के पोस्ट कीती सीगी, उस वीडियो दे विच गोल्डी बराड़ ने जिक्र कीता सी गुरलाल बराड़ दा कि गुरलाल बराड़ ने एक म्यूजिक कंपनी खोली सीगी, उस म्यूजिक कंपनी दे राही अफसाना खान नूं गीत गाउण दे लई कहा गया सीगा। हुण जदों गीत गाउण लई कहा अफसाना खान नूं, उहदे बदले च पैसे देण तों ना कर दित्ती, जदों अफसाना खान नूं पैसे देण तों ना कीती, सिद्धू मूसेवाले नूं उहने अपना भरा बनाया होया सी, उहने गल कीती सिद्धू मूसेवाले दे नाल, ते सिद्धू मूसेवाले ने जदों विच पै ते फिर अफसाना खान ने गीत गाउण तों ना कर दिता। और क्यों? क्योंकि चर्चा यह चली सी कि सिद्धू मूसेवाले का संबंध बंबीहा ग्रुप दे नाल आ। हुण आ चीजां लगातार ये गोल्डी बराड भी दावा करदे आ कि भाई ये उधर उधरले पास्यों भुगतदे सीगे, विक्की मिड्डू खेड़े दे कतल दी गल कीती जांदी आ कि उहदे इन्हां दा जिहड़ा मैनेजर सीगा सिद्धू मूसेवाले दा, उहने पनाह दित्ती सीगी, उह विच शामिल सी वगैरा वगैरा, वह तमाम चर्चावां चलियां। और इसे नूं आधार बना के दीपिका जी NIA ने कल अफसाना खान तो 5 घंटे पुछगिछ की। उन्हां 5 घंटिआं दे विच ਇਹ ਵਾਰ ਵਾਰ ਸਵਾਲ ਪੁੱਛਿਆ ਗਿਆ ਕਿ ਕੀ ਤੁਹਾਨੂੰ ਇਸ ਗੱਲ ਦਾ ਇਲਮ ਹੈ ਕਿ ਲਾਰੈਂਸ ਬਿਸ਼ਨੋਈ ਦੇ ਨਿਸ਼ਾਨੇ ਦੇ ਉੱਤੇ ਸਿੱਧੂ ਮੂਸੇਵਾਲਾ ਕਿਉਂ ਸੀਗਾ, ਕਿਹੜਾ ਰੇੜਕਾ ਸੀਗਾ, ਕੀ ਬੰਬੀਹਾ ਗਰੁੱਪ ਦਾ ਸਿੱਧੂ ਮੂਸੇਵਾਲੇ ਨਾਲ ਕੋਈ ਸੰਬੰਧ ਹੈ, ਉਸ ਗਰੁੱਪ ਦੇ ਨਾਲ ਨਾਮ ਜੁੜਦਾ ਵਾਰ ਵਾਰ ਜਾ ਕੇ, ਕੀ ਤੁਹਾਨੂੰ ਇਹਦੇ ਬਾਰੇ ਕੋਈ ਇਲਮ ਹੈਗਾ ਕਿਉਂਕਿ ਤੁਸੀਂ ਸਿੱਧੂ ਮੂਸੇਵਾਲੇ ਦੇ ਬੜਾ ਨੇੜੇ ਸੀਗੇ, ਤੁਹਾਡੇ ਮਿਊਜ਼ਿਕ ਕੰਪਨੀ ਦੇ ਨਾਲ ਗਾਉਣ ਦੇ ਵਿਵਾਦ ਨੂੰ ਸੁਲਝਾਇਆ ਸੀਗਾ ਜਿਹੜਾ ਆ ਉਹ ਸਿੱਧੂ ਮੂਸੇਵਾਲੇ ਨੇ, ਕਿ ਉਹਨਾਂ ਗੱਲਾਂ ਦੇ ਵਿੱਚ ਕਿਤੇ ਕੋਈ ਗੱਲ ਨਿਕਲ ਕੇ ਆਈ ਜਿਹਦੇ ਤੋਂ ਪਤਾ ਲੱਗ ਸਕੇ ਕਿ ਕਿਤੇ ਕੋਈ ਤਾਰ ਇਸ ਕਤਲ ਦੇ ਜੁੜਦੇ ਨਜ਼ਰ ਆਉਣ। ਸੋ ਤਮਾਮ ਪੁੱਛਗਿੱਛ ਜਿਹੜੀ ਆ ਅਫਸਾਨਾ ਖਾਨ ਤੋਂ ਕੀਤੀ ਗਈ ਹੈ। ਹੁਣ ਅਫਸਾਨਾ ਖਾਨ ਨੇ ਇਹਦੇ ਵਿੱਚ ਕਿਸ ਤਰੀਕੇ ਦੇ ਜਵਾਬ ਦਿੱਤੇ, ਕਿਸ ਤਰੀਕੇ ਦੀਆਂ ਗੱਲਾਂ ਹੋਈਆਂ, ਫਿਲਹਾਲ ਉਹਨਾਂ ਦੇ ਬਾਰੇ ਤਾਂ ਕੋਈ ਬਹੁਤਾ ਖੁਲਾਸਾ ਨਹੀਂ ਹੋ ਸਕਿਆ, ਪਰ ਇੰਨਾ ਜ਼ਰੂਰ ਹੈ ਕਿ ਇਸ ਪੁੱਛਗਿੱਛ ਨੇ ਦੀਪਿਕਾ ਜੀ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਕਿ NIA ਜਿਸ ਸ਼ਿੱਦਤ ਨਾਲ ਹੁਣ ਇਸ ਕੇਸ ਦੀ ਜਾਂਚ ਪੜਤਾਲ ਕਰਨ ਲੱਗ ਪਈ ਆ, ਇੱਕ ਪੈਰਲਲ ਆਣ ਕੇ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਤੇ ਸਿੱਟ ਤਾਂ ਜਾਂਚ ਕਰ ਹੀ ਰਹੀ ਹੈ ਇਸ ਕੇਸ ਦੀ, ਉਧਰ ਦਿੱਲੀ ਦਾ ਸਪੈਸ਼ਲ ਸੈੱਲ ਵੀ ਲੱਗਾ ਹੋਇਆ। NIA ਦੀ ਸ਼ਮੂਲੀਅਤ ਨੇ ਇਸ ਕੇਸ ਨੂੰ ਹੋਰ ਵੀ ਗੰਭੀਰਤਾ ਦੇ ਨਾਲ ਵਿਚਾਰਨ ਵੱਲ ਤੋਰ ਦਿੱਤਾ ਹੈ, ਤੇ ਲੱਗਦਾ ਹੈ ਕਿ ਇਹ ਏਜੰਸੀਆਂ ਜੇ ਮਿਲ ਕੇ ਕੰਮ ਕਰਨ ਤੇ ਹੋ ਸਕਦਾ ਬਹੁਤ ਜਲਦੀ ਇਸ ਸਾਰੀ ਕਹਾਣੀ ਤੋਂ ਪਰਦਾ ਚੱਕਿਆ ਜਾ ਸਕਦਾ, ਪਰ ਜੇ ਆਪਣੇ ਆਪਣੇ ਪੱਧਰ ਤੇ ਪੋਲੀਟੀਕਲ ਤੌਰ ਤੇ ਕੰਮ ਕਰਨ ਲੱਗ ਪਈਆਂ ਨੇ ਤੇ ਫਿਰ ਲੱਗਦਾ ਕਿ ਇਹ ਮਾਮਲਾ ਉਲਝ ਵੀ ਸਕਦਾ, ਮਾਮਲਾ ਲਟਕ ਵੀ ਸਕਦਾ। ਦੀਪਿਕਾ ਜੀ ਜੀ ਬਿਲਕੁਲ। ਔਰ ਜਸਵੀਰ ਜੀ, ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਦੇ ਪਿਤਾ ਬਾਰ ਬਾਰ ਇਹ ਕਹਿੰਦੇ ਨੇ ਕਿ ਇਕੱਲਾ ਗੈਂਗਸਟਰਾਂ ਦਾ ਕੰਮ ਨਹੀਂ ਹੈ, ਇਹਦੇ ਪਿੱਛੇ ਹੋਰ ਵੀ ਬਹੁਤ ਸਾਰੇ ਚਿਹਰੇ ਨੇ, ਤਾਂ ਫਿਰ NIA ਜਿਸ ਤਰ੍ਹਾਂ ਹੁਣ ਐਕਟਿਵ ਨਜ਼ਰ ਆ ਰਹੀ ਹੈ ਤੇ ਉਹਨਾਂ ਵੱਲ ਵੀ ਇਸ਼ਾਰਾ ਹੋ ਸਕਦਾ ਜਾਂ ਉਹਨਾਂ ਤੋਂ ਵੀ ਪੁੱਛਗਿੱਛ ਹੋ ਸਕਦੀ ਹੈ, ਜਾਂਚ ਉਧਰਲੇ ਪਾਸੇ ਨੂੰ ਵੀ ਜਾ ਸਕਦੀ ਹੈ। ਦੀਪਿਕਾ ਜੀ ਸਿੱਧੇ ਤੌਰ ਤੇ ਜੇ ਕਹਿ ਲਈਏ ਕਿ ਕਿਸੇ ਅਫਸਰ ਨੇ ਕਹਿ ਕੇ ਮਰਵਾਇਆ ਹੋਵੇ, ਉਦਾਂ ਦੀਆਂ ਚੀਜ਼ਾਂ ਦੀ ਅਜੇ ਕਿਤੇ ਕੋਈ ਗੱਲ ਨਿਕਲ ਕੇ ਨਹੀਂ ਆਉਂਦੀ, ਪਰ ਇਹ ਗੱਲ ਤਾਂ ਸਾਰਿਆਂ ਦੇ ਸਾਹਮਣੇ ਆ ਨਾ ਕਿ ਜਿਹੜੇ ਬੰਦੇ ਦਾ, ਜਿਹੜੇ ਏ ਕੈਟਾਗਰੀ ਦੇ ਗੈਂਗਸਟਰ ਦਾ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਨਾਮ ਆਉਂਦਾ ਸੀਗਾ ਸਹਾਇਤਾ ਕਰਨ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ, ਦੀਪਕ ਟੀ ਨੂੰ, ਉਹਨੂੰ ਭਜਾਇਆ ਕਿਹਨੇ? ਪੁਲਿਸ ਅਫਸਰ ਨੇ ਭਜਾਇਆ ਨਾ, ਤੇ ਫਿਰ ਉਹਨਾਂ ਸਥਿਤੀਆਂ ਦੇ ਵਿੱਚ ਆਪਾਂ ਕਿਵੇਂ ਨਹੀਂ ਕਹਿ ਸਕਦੇ ਕਿ ਕਿਤੇ ਨਾ ਕਿਤੇ ਹੋ ਸਕਦਾ ਕਿ ਪਹਿਲਾਂ ਵੀ ਅਫਸਰਾਂ ਦੀ ਪੁਸ਼ਤ ਪਨਾਈ ਰਹੀ ਹੋਵੇ, ਵਰਨਾ ਜੇਲ੍ਹ ਦੇ ਵਿੱਚ ਬੈਠਾ ਹੋਇਆ ਲਾਰੈਂਸ ਬਿਸ਼ਨੋਈ ਫੋਨ ਦੇ ਉੱਤੇ ਕਿਵੇਂ ਇਹ ਸਾਰੀਆਂ ਵਿਉਂਤਬੰਦੀਆਂ ਕਰ ਸਕਦਾ ਹੈ, ਕਿਵੇਂ ਜੱਗੂ ਭਗਵਾਨਪੁਰੀਆ ਉਹਦੀ ਮਦਦ ਲਈ ਜੇਲ੍ਹ ਦੇ ਵਿੱਚੋਂ ਬੈਠਾ ਵੀ ਕੰਮ ਕਰ ਸਕਦਾ, ਉਹਦੇ ਲਈ ਸ਼ਾਰਪ ਸ਼ੂਟਰ ਜਿਹੜੇ ਆ ਹਥਿਆਰ ਆ ਉਹ ਉਪਲਬਧ ਕਰਵਾ ਪਾਉਂਦਾ ਹੈ, ਕਿਵੇਂ ਜਦੋਂ ਕਤਲ ਕਰ ਦਿੱਤਾ ਜਾਂਦਾ ਸਿੱਧੂ ਮੂਸੇਵਾਲੇ ਨੂੰ ਤੇ ਜੇਲ੍ਹ ਦੇ ਵਿੱਚ ਫੋਨ ਜਾਂਦਾ, ਜੇਲ੍ਹ ਦੇ ਵਿੱਚ ਫੋਨ ਕਰਕੇ ਉਹ ਆਡੀਓ ਜਿਹੜੀ ਲੀਕ ਹੋਈ ਸੀ ਜਿਹਦੇ ਵਿੱਚ ਕਿਹਾ ਗਿਆ ਸੀ ਗਿਆਨੀ ਚੱਕਤਾ ਗਿਆਨੀ ਦਾ ਕੰਮ ਕਰਤਾ, ਮਤਲਬ ਸਿੱਧੂ ਮੂਸੇਵਾਲੇ ਨੂੰ ਮਾਰਤਾ, ਉਹ ਛੋਟੀ ਜਿਹੀ ਕਾਲ ਰਿਕਾਰਡ ਜਿਹੜੀ ਵਾਇਰਲ ਹੋਈ ਸੀਗੀ, ਉਹ ਹੁਣ ਸੰਭਵ ਨਹੀਂ ਹੈ ਨਾ ਕਿ ਉਹਦੀ ਮਦਦ ਨਾ ਕੀਤੀ ਜਾਵੇ। ਜੇਲ੍ਹ ਦੇ ਵਿੱਚ ਉਹ ਸਾਰਾ ਤਾਮ ਝਾਮ ਤੁਹਾਨੂੰ ਤਾਂ ਮਿਲਦਾ ਜੇ ਤੁਹਾਡੀ ਮਦਦ ਕੋਈ ਕਰ ਰਿਹਾ ਹੋਵੇ। ਇਸ ਸੰਦਰਭ ਦੇ ਵਿੱਚ ਚੀਜ਼ਾਂ ਜਦੋਂ ਨਿਕਲਣਗੀਆਂ ਤੇ ਹੋ ਸਕਦਾ, ਉਹ ਕਹਿੰਦੇ ਨਾ ਕਿ ਬਾਤ ਨਿਕਲੇਗੀ ਤਾਂ ਬਹੁਤ ਦੂਰ ਤੱਕ ਜਾਏਗੀ, ਜੇ ਨਿੱਠ ਕੇ ਘੋਖ ਪੜਤਾਲ ਕੀਤੀ ਜਾਵੇ ਤੇ ਗੱਲਾਂ ਬਹੁਤ ਦੂਰ ਤੱਕ ਜਾ ਸਕਦੀਆਂ ਨੇ, ਪਰ ਨਿੱਠ ਕੇ ਘੋਖ ਪੜਤਾਲ ਕੀਤੀ ਜਾਂਦੀ ਹੈ। ਅਸੀਂ ਦੇਖਿਆ ਕਿ ਜਦੋਂ ਕਿਤੇ ਵੱਡੇ ਅਫਸਰਾਂ ਵੱਲ ਉਂਗਲ ਉੱਠਦੀ ਹੈ,
ਕਿਤੇ ਰਸੂਖਦਾਰ ਬੰਦੇ ਵੱਲ ਉਂਗਲ ਉੱਠਦੀ ਹੈ ਤੇ ਜਾਂਚ ਪੜਤਾਲ ਉੱਥੇ ਰੁਕ ਜਾਂਦੀ ਹੈ, ਥੰਮ ਜਾਂਦੀ ਹੈ, ਉਹਦੇ ਤੋਂ ਗਾਂਹ ਤੁਰਦੀ ਨਹੀਂ ਹੈ। ਇਸ ਕਰਕੇ ਹੁਣ ਦੇਖਣਾ ਹੋਏਗਾ ਕਿ NIA ਉੱਥੋਂ ਤੱਕ ਪਹੁੰਚਦੀ ਹੈ ਜੇ ਆਪਣੇ ਪੱਧਰ ਤੇ ਕੋਈ ਜਾਂਚ ਪੜਤਾਲ ਕਰਦੀ ਹੈ। ਇੱਕ ਚੀਜ਼ ਇਹ ਵੀ ਹੈ ਕਿ NIA ਅਜੇ ਇਸ ਸੰਦਰਭ ਦੇ ਵਿੱਚ ਸਿੱਧੀ ਡਾਇਰੈਕਟਲੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਕੰਮ ਨਹੀਂ ਕਰ ਰਹੀ। NIA ਕੰਮ ਕਰ ਰਹੀ ਹੈ ਜਿਹੜਾ ਨੈਕਸਸ ਬਣ ਰਿਹਾ, ਜਿਹੜੀ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਰਿਪੋਰਟ ਗਈ ਸੀਗੀ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਜੀ ਪਾਕਿਸਤਾਨੀ ਕੈਦੀ ਬੈਠੇ ਆ, ਉਹਨਾਂ ਦੇ ਕੋਲ ਮੋਬਾਈਲ ਆ, ਉਹ ਇੱਥੋਂ ਦੇ ਲੋਕਲ ਗੈਂਗਸਟਰਾਂ ਨਾਲ ਮਿਲ ਕੇ ਪਾਕਿਸਤਾਨ ਦੇ ਵਿੱਚ ਵਟਸਐਪ ਤੇ ਕਾਲਾਂ ਵੀ ਕਰਦੇ ਨੇ ਤੇ ਉਧਰੋਂ ਹਥਿਆਰਾਂ ਦੀ ਤੇ ਨਸ਼ੇ ਦੀ ਸਮਗਲਿੰਗ ਕਰਵਾ ਰਹੇ ਨੇ। ਇਹ ਰਿਪੋਰਟਾਂ ਜਾ ਰਹੀਆਂ ਨੇ ਕਿ ਇੱਕ ਨੈਕਸਸ ਬਣਿਆ ਹੋਇਆ ਤਸਕਰਾਂ ਦਾ, ਗੈਂਗਸਟਰਾਂ ਦਾ ਤੇ ਅੱਤਵਾਦੀਆਂ ਦਾ, ਜਿਹੜੇ ਦਿਨ ਪ੍ਰਤੀ ਦਿਨ ਮਜ਼ਬੂਤ ਹੋ ਰਿਹਾ ਤੇ ਮੁਲਕ ਲਈ ਖਤਰਾ ਪੈਦਾ, ਉਹ ਮਾਮਲੇ ਦੇ ਵਿੱਚ NIA ਜਾਂਚ ਕਰ ਰਹੀ ਹੈ। ਸਿੱਧੇ ਰੂਪ ਦੇ ਵਿੱਚ ਦੀਪਿਕਾ ਜੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਕੇਸ ਦੀ ਜਾਂਚ NIA ਨਹੀਂ ਕਰ ਰਹੀ। ਬਿਲਕੁਲ, ਤੇਰੇ ਨਾਲ ਹੀ ਗੱਲ ਜਸਵੀਰ ਜੀ ਸੁਖਬੀਰ ਬਾਦਲ ਦੀ ਵੀ ਕਰਾਂਗੇ। ਸੁਖਬੀਰ ਬਾਦਲ ਨੂੰ ਲੈ ਕੇ ਵੀ ਨਵੀਂ ਚਰਚਾ ਛਿੜੀ ਹੋਈ ਹੈ ਕਿ ਜਥੇਬੰਦਕ ਤਬਦੀਲੀਆਂ ਕਰਨ ਦੇ ਵਿੱਚ ਅਸਫਲ ਰਹੇ ਨੇ। ਦੀਪਿਕਾ ਜੀ, ਇਹ ਅਕਾਲੀ ਦਲ ਨੇ ਤੈਅ ਕੀਤਾ ਸੀ, ਸੁਖਬੀਰ ਬਾਦਲ ਹੋਰਾਂ ਨੇ 2 ਮਹੀਨੇ ਹੋ ਗਏ ਨੇ ਜਥੇਬੰਦਕ ਢਾਂਚਾ ਭੰਗ ਕੀਤਿਆਂ ਨੂੰ, ਔਰ ਉਦੋਂ ਇਹ ਕਿਹਾ ਸੀਗਾ ਕਿ ਅਸੀਂ ਨਵੰਬਰ ਤੱਕ ਐਨ ਪਿੰਡ ਪੱਧਰ ਤੋਂ ਲੈ ਕੇ ਪਾਰਟੀ ਪ੍ਰਧਾਨ ਤੱਕ ਸਾਰੀ ਤਬਦੀਲੀ ਕਰ ਲਾਂਗੇ, ਸਾਰੀਆਂ ਚੋਣਾਂ ਕਰਵਾ ਲਾਂਗੇ ਜੀ। ਪਰ ਇਸ ਸਮੇਂ ਜਿਹੜੀਆਂ ਸਥਿਤੀਆਂ ਨੇ ਉਹਨਾਂ ਸਥਿਤੀਆਂ ਦੇ ਵਿੱਚ ਕਹਿ ਸਕਦੇ ਕਿ ਅਜੇ ਜ਼ਿਲ੍ਹਾ ਪੱਧਰ ਤੇ ਹਲਕਾ ਪੱਧਰ ਤੇ ਨਿਗਰਾਨ ਨਿਯੁਕਤ ਕੀਤੇ ਆ, ਅਜੇ ਪਾਰਟੀ ਦੇ ਅੰਦਰ ਕੋਈ ਵੀ ਚੋਣ ਅਮਲ ਉਹਦੇ ਤੋਂ ਗਾਂਹ ਨੇਪਰੇ ਨਹੀਂ ਚੜਿਆ ਤੇ ਜਿੱਦਾਂ ਦੀਆਂ ਸਥਿਤੀਆਂ ਨੇ ਉਹ ਇਹ ਦੱਸਦੀਆਂ ਪਈਆਂ ਨੇ ਕਿ ਨਵੰਬਰ ਤੱਕ ਸੰਭਵ ਨਹੀਂ ਆ ਪਾਰਟੀ ਦੇ ਵਿੱਚ ਚੋਣਾਂ ਕਰਵਾ ਲਈਆਂ ਜਾਣ, ਜਥੇਬੰਦਕ ਢਾਂਚਾ ਬਣਾ ਲਿਆ ਜਾਵੇ। ਇਹ ਹੁਣ ਸਾਡਾ ਨਹੀਂ ਕਹਿਣਾ, ਇਹ ਖੁਦ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਆ ਉਹ ਆਪ ਕਹਿ ਰਹੇ ਨੇ ਕਿ ਜਿੰਨਾ ਟਾਈਮ ਹੋ ਗਿਆ ਹੁਣ ਨਵੰਬਰ ਤੱਕ ਇਹ ਸਾਰਾ ਕੁਝ ਕਰਨਾ ਸੰਭਵ ਨਹੀਂ ਹੈ, ਸਾਡੀ ਕੋਸ਼ਿਸ਼ ਹੋਏਗੀ ਕਿ ਨਵੰਬਰ ਤੋਂ ਬਾਅਦ ਜਦੋਂ ਵੀ ਹੋ ਸਕੇ ਜਿੰਨੀ ਛੇਤੀ ਹੋ ਸਕੇ ਅਸੀਂ ਪਾਰਟੀ ਦਾ ਜਥੇਬੰਦਕ ਢਾਂਚਾ ਜਿਹੜਾ ਉਹ ਬਣਾ ਲਾਂਗੇ, ਆਪਣਾ ਪੂਰਾ ਕਰ ਲਾਂਗੇ। ਪਰ ਕਦੋਂ ਕਰੋਗੇ? ਹੁਣ 2 ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਥੇਬੰਦਕ ਢਾਂਚਾ ਤੁਹਾਡਾ ਬਣਿਆ ਨਹੀਂ, ਉਹਦੇ ਵਿੱਚ ਤੁਸੀਂ ਪਛੜ ਗਏ। 2 ਵੱਡੇ ਅਹਿਮ ਫੈਸਲੇ ਲੈ ਗਏ। ਫੈਸਲੇ ਕਿਹੜੇ ਲੈ? ਪਰਮਜੀਤ ਸਿੰਘ ਸਰਨਾ ਨੂੰ ਅਕਾਲੀ ਦਲ ਜੁਆਇਨ ਕਰਵਾ ਲਈ, ਦਿੱਲੀ ਦੇ ਵਿੱਚ ਉਹਨੂੰ ਪ੍ਰਧਾਨ ਥਾਪ ਦਿੱਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਨਵੰਬਰ ਮਹੀਨੇ ਦੇ ਵਿੱਚ ਉਹ ਪ੍ਰਧਾਨ ਚੁਣਿਆ ਜਾਣਾ ਆ, ਉਹਨੂੰ ਲੈ ਕੇ ਜਿਹੜਾ ਆ ਉਹ ਕਾਰਵਾਈ ਚੱਲਦੀ ਪਈ ਹੈ। ਇਹਦੇ ਤੋਂ ਇਲਾਵਾ ਹਰਿਆਣੇ ਦੀ ਵੱਖਰੀ ਕਮੇਟੀ ਨੂੰ ਲੈ ਕੇ ਪ੍ਰਦਰਸ਼ਨ ਕੀਤੇ ਜਾ ਰਹੇ। ਆ ਫੈਸਲੇ ਚਾਹੇ ਪਰਮਜੀਤ ਸਿੰਘ ਸਰਨਾ ਨੂੰ ਪਾਰਟੀ 'ਚ ਸ਼ਾਮਲ ਕਰਵਾਉਣਾ, ਪ੍ਰਧਾਨ ਨਿਯੁਕਤ ਕਰਨਾ, ਜਾਂ ਫਿਰ ਜਿਹੜਾ ਇਹ ਸੰਘਰਸ਼ ਕੀਤਾ ਜਾ ਰਿਹਾ ਹਰਿਆਣਾ ਕਮੇਟੀ ਦੇ ਖਿਲਾਫ, ਇਹ ਫੈਸਲੇ ਲੈ ਕਿੱਥੇ ਜਾ ਰਿਹਾ? ਕਿਹੜੀ ਕਮੇਟੀ ਹੈ, ਕਿਹੜੀ ਅੰਤਰਿਮ ਕਮੇਟੀ ਹੈ, ਕਿਹੜੀ PAC ਹੈ, ਕਿਹੜੇ ਅਹੁਦੇਦਾਰ ਹੈ ਜਿਹੜੇ ਮਿਲ ਬੈਠ ਕੇ ਇਹ ਫੈਸਲੇ ਲੈ ਰਹੇ ਆ? ਅਜੇ ਤੱਕ ਕਿਸੇ ਨੂੰ ਕੁਝ ਨਹੀਂ ਪਤਾ। ਮਤਲਬ ਇਹ ਮੰਨ ਲਿਆ ਜਾਵੇ ਕਿ ਇਸ ਵੇਲੇ ਜਥੇਬੰਦੀ ਨਹੀਂ ਫੈਸਲੇ ਲੈ ਰਹੀ, ਸੁਖਬੀਰ ਬਾਦਲ ਫੈਸਲੇ ਲੈ ਰਿਹਾ। ਹਾਲਾਂਕਿ ਇਹ ਵੀ ਕੋਈ ਅਤਕਥਨੀ ਨਹੀਂ ਹੋਏਗੀ ਕਹਿਣਾ ਕਿ ਜਦੋਂ ਜਥੇਬੰਦੀ ਸੀ ਉਦੋਂ ਵੀ ਫੈਸਲੇ ਸੁਖਬੀਰ ਬਾਦਲ ਦੇ ਚੱਲਦੇ ਸੀਗੇ, ਪਰ ਹੁਣ ਤਾਂ ਜਥੇਬੰਦੀ ਖਾਰਜ ਹੈ। ਇੱਕ ਕੰਮ ਕਰਦੀ ਹੈ ਚੀਜ਼, ਉਹ ਹੈਗੀ ਹੈ ਅਨੁਸ਼ਾਸਨੀ ਕਮੇਟੀ, ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਅਗਵਾਈ ਵਾਲੀ, ਤੇ ਉਹ ਵੀ ਕੰਮ ਕਿੱਥੇ ਕਰਦੀ ਹੈ? ਜਿਹੜੀਆਂ ਚੀਜ਼ਾਂ ਵਿਰੋਧੀ ਚੱਲਦੀਆਂ ਨੇ, ਜਾਂ ਫਿਰ ਨੋਟਿਸ ਜਾਂਦਾ ਇਹਦੇ ਵਿੱਚ ਜਗਮੀਤ ਬਰਾੜ ਨੂੰ, ਤੇ ਜਾਂ ਫਿਰ ਇਧਰਲੇ ਪਾਸੇ ਚਰਚਾ ਚੱਲਦੀ ਹੈ ਕਿ ਨਹੀਂ ਅਸੀਂ ਕਿਸੇ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਨਹੀਂ ਕਰਨ ਦੇਵਾਂਗੇ, ਥੋੜਾ ਜਿਹਾ ਘੁਰਕੀ ਦਿੱਤੀ ਜਾਂਦੀ ਹੈ ਮਨਪ੍ਰੀਤ ਇਆਲੀ ਨੂੰ, ਇਹਦੇ ਤੋਂ ਇਲਾਵਾ ਕੁਛ ਨਹੀਂ ਕੀਤਾ ਜਾ ਰਿਹਾ। ਸੋ ਇਸ ਕਰਕੇ ਕਿਹਾ ਜਾ ਰਿਹਾ ਕਿ ਜੇ ਜਥੇਬੰਦਕ ਢਾਂਚਾ ਨਹੀਂ ਬਣਦਾ ਨਾ ਨਵੰਬਰ ਦਸੰਬਰ ਦੇ ਵਿੱਚ, ਤੇ ਫਿਰ ਆਉਣ ਵਾਲੇ ਸਮੇਂ ਲਈ ਅਕਾਲੀ ਦਲ ਦੀ ਮੁਸ਼ਕਲਾਂ ਵੱਧ ਸਕਦੀਆਂ ਨੇ। ਜਿੰਨੀ ਦੇਰੀ ਕਰਨਗੇ ਉਨੀ ਬੇਵਿਸ਼ਵਾਸੀ ਜਿਹੜੀ ਉਹ ਪੈਦਾ ਹੋਏਗੀ। ਸਗਾਂ ਨਵੰਬਰ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਚੁਣਨ ਦੇ ਵਿੱਚ ਵੀ ਦਿੱਕਤਾਂ ਆ ਰਹੀਆਂ ਨੇ। ਇਹੀ ਕਾਰਨ ਆ ਕਿ ਬੀਬੀ ਜਗੀਰ ਕੌਰ ਲੱਤ ਡਾਹ ਕੇ ਬੈਠੀ ਹੈ। ਹੁਣ ਜਥੇਬੰਦਕ ਢਾਂਚਾ ਬਣਿਆ ਹੋਵੇ ਫਿਰ ਤਾਂ ਕਿਹਾ ਜਾਵੇ ਜੀ ਪਾਰਟੀ ਦੀ PAC ਦੇ ਵੱਲੋਂ ਇਹ ਫੈਸਲਾ ਲਿਆ ਗਿਆ ਤੇ ਬੀਬੀ ਜੀ ਤੁਹਾਨੂੰ ਮੰਨਣਾ ਪਏਗਾ, ਨਹੀਂ ਤਾਂ ਤੁਹਾਨੂੰ ਅਨੁਸ਼ਾਸਨ ਭੰਗ ਕਰਨ ਦਾ ਨੋਟਿਸ ਦਿੱਤਾ ਜਾ ਸਕਦਾ ਹੈ। ਤੇ ਬੀਬੀ ਜਗੀਰ ਕੌਰ ਨੂੰ ਵੀ ਪਤਾ ਹੋਵੇ ਭਾਈ ਪਾਰਟੀ ਦੇ ਵਿੱਚ ਜਥੇਬੰਦਕ ਢਾਂਚੇ ਨੇ ਮੇਰੇ ਖਿਲਾਫ ਇਹ ਗੱਲ ਕੀਤੀ ਹੈ ਤੇ ਮੈਨੂੰ ਸੰਭਲਣਾ ਪਏਗਾ। ਹੁਣ ਇਸੇ ਕਰਕੇ ਬੀਬੀ ਜਗੀਰ ਕੌਰ ਕਹਿੰਦੀ ਨਾ ਮੈਂ ਤਾਂ ਚੋਣ ਲੜਨੀ ਲੜਨੀ ਆ, ਤੇ ਨਾਲ ਉਹਨਾਂ ਨੇ ਕੱਲ ਇੱਕ ਗੱਲ ਹੋਰ ਕਹਿਤੀ ਹੈ, ਉਹ ਕਹਿੰਦੇ ਚੋਣ ਕਰਵਾਓ ਚੰਗੇ ਤਰੀਕੇ ਨਾਲ।
ਇਹ ਕਲਚਰ ਖਤਮ ਕਰੋ ਜਿਹੜੀ ਚਰਚਾ ਲੋਕਾਂ 'ਚ ਚੱਲਦੀ ਹੈ ਕਿ ਪ੍ਰਧਾਨ ਦੇ ਲਿਫਾਫੇ 'ਚੋਂ ਪ੍ਰਧਾਨ ਨਿਕਲਦਾ ਹੈ। ਮਤਲਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਲਿਫਾਫੇ 'ਚੋਂ ਪ੍ਰਧਾਨ ਨਿਕਲਦਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਇਹੀ ਜੇ ਜਥੇਬੰਧਕ ਢਾਂਚਾ ਬਣਿਆ ਹੁੰਦਾ ਤੇ ਹੋ ਸਕਦਾ ਸੀ ਕਿ ਏਦਾਂ ਦੀ ਬਗਾਵਤ ਦੇਖਣ ਨੂੰ ਨਾ ਮਿਲਦੀ। ਸੋ ਇਸ ਕਰਕੇ ਦੀਪਿਕਾ ਜੀ ਇਸ ਸੰਦਰਭ ਦੇ ਵਿੱਚ ਕਿਹਾ ਜਾ ਸਕਦਾ ਕਿ ਸੁਖਬੀਰ ਬਾਦਲ ਹੋਰੀ ਦਾਅਵੇ ਦੇ ਮੁਤਾਬਕ ਨਵੰਬਰ 'ਚ ਜਿਹੜੀ ਚੀਜ਼ ਹੋਣੀ ਸੀਗੀ ਉਹਦੇ ਤੋਂ ਪਛੜਦੇ ਨਜ਼ਰ ਆ ਰਹੇ ਨੇ। ਸਵੀਰ ਜੀ, ਅਗਰ ਗੱਲ ਕੀਤੀ ਜਾਵੇ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੁਲਤਾਰ ਸੰਧਵਾ ਹੁਣਾਂ ਦੇ ਵੱਲੋਂ ਵੀ ਚਿੱਠੀ ਲਿਖੀ ਗਈ ਹੈ। ਇੱਕ ਪਾਸੇ ਜਥੇਬੰਧਕ ਢਾਂਚੇ ਦੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ ਚੋਣ ਦੀ ਗੱਲ ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ। ਦੀਪਿਕਾ ਜੀ 2011 ਦੇ ਵਿੱਚ ਆਖਰੀ ਵਾਰ ਚੋਣਾਂ ਹੋਈਆਂ ਸੀਗੀਆਂ। ਉਹ ਕਮੇਟੀ ਜਿਹਦਾ 2016 ਦੇ ਵਿੱਚ ਕਾਰਜਕਾਲ ਖਤਮ ਹੋ ਜਾਣਾ ਸੀ, 2016 'ਚ ਦੁਬਾਰਾ ਚੋਣ ਹੋਣੀ ਸੀਗੀ। 2016 ਦੇ ਵਿੱਚ ਚੋਣ ਨਹੀਂ ਹੋਈ ਕਿਉਂਕਿ ਸਹਿਜਧਾਰੀ ਸਿੱਖ ਮਸਲਾ ਜਿਹੜਾ ਉਹ ਅਦਾਲਤ ਤੱਕ ਪਹੁੰਚ ਜਾਂਦਾ ਹੈ, ਚੋਣਾਂ ਰੁਕ ਜਾਂਦੀਆਂ, ਲਟਕ ਜਾਂਦੀਆਂ। ਉਹ ਆਖਰੀ ਵਾਰ 2011 ਦੀਆਂ ਚੋਣਾਂ ਹੋਈਆਂ ਨੇ, 2022 ਖਤਮ ਹੋਣ ਵਾਲਾ ਹੋ ਗਿਆ। ਮਤਲਬ 11 ਸਾਲ ਹੋ ਗਿਆ ਤਕਰੀਬਨ ਚੋਣਾਂ ਹੋਈਆਂ ਨੂੰ, ਪਰ ਅਜੇ ਤੱਕ ਦੁਬਾਰਾ ਚੋਣ ਨਹੀਂ ਹੋ ਸਕੀ। ਬਾਵਜੂਦ ਇਹਦੇ ਕਿ 2020 ਦੇ ਵਿੱਚ ਕੇਂਦਰ ਸਰਕਾਰ ਨੇ ਜਿਹੜਾ ਆ ਉਹ ਮੁੱਖ ਚੋਣ ਕਮਿਸ਼ਨਰ ਜਿਹੜੇ ਨੇ ਗੁਰਦੁਆਰਾ ਚੋਣਾਂ ਦੇ, SS ਸਾਰੋਂ, ਰਿਟਾਇਰਡ ਜਸਟਿਸ ਨੇ SS ਸਾਰੋਂ ਹੋਰਾਂ ਨੂੰ ਨਿਯੁਕਤ ਕਰ ਦਿੱਤਾ। ਹੁਣ 2 ਸਾਲ ਉਹਨਾਂ ਦੀ ਨਿਯੁਕਤੀ ਨੂੰ ਹੋ ਗਿਆ, ਅਜੇ ਵੀ ਉਹ ਗੱਲ ਅੱਗੇ ਨਹੀਂ ਵਧੀ। ਨਿਯੁਕਤੀ ਤੋਂ ਬਾਅਦ ਦੇਖੋ ਕਿੱਥੋਂ ਤੱਕ ਗੱਲ ਪਹੁੰਚੀ ਹੈ। ਨਿਯੁਕਤੀ ਤੋਂ ਬਾਅਦ ਜਿਹੜਾ ਆ ਉਹ ਜਦੋਂ SS ਸਾਰੋਂ ਹੋਰੀ ਪੰਜਾਬ 'ਚ ਆਉਂਦੇ, ਪਹਿਲਾਂ ਤਾਂ ਉਹਨਾਂ ਨੂੰ ਦਫ਼ਤਰ ਨਹੀਂ ਮਿਲਦਾ 2020 ਦੇ ਵਿੱਚ। 2021 ਦੇ ਵਿੱਚ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚ 17 ਸੈਕਟਰ 'ਚ ਦਫ਼ਤਰ ਵੀ ਮੁਹੱਈਆ ਕਰਵਾ ਦਿੱਤਾ ਜਾਂਦਾ। ਹੁਣ ਉਹ ਦਫ਼ਤਰ ਦੀ ਗੱਲ ਕਰ ਲਈਏ ਤੇ ਉਹਦੇ ਉੱਤੇ, ਉਹਦੀ ਰੈਨੋਵੇਸ਼ਨ ਦੇ ਉੱਤੇ ਲਗਭਗ 90 ਲੱਖ ਤੇ 12,000 ਰੁਪਇਆ ਖਰਚਿਆ ਜਾਂਦਾ। ਲਗਭਗ ਮੰਨ ਕੇ ਚੱਲੋ ਕਿ 10 ਕੁ ਲੱਖ ਘੱਟ 1 ਕਰੋੜ ਰੁਪਇਆ ਦਫ਼ਤਰ ਦੀ ਰੈਨੋਵੇਸ਼ਨ ਤੇ ਖਰਚ ਕੀਤਾ ਜਾਂਦਾ। ਫਿਰ ਉਹਨਾਂ ਨੂੰ 16,41,000 ਦੀ ਇੱਕ ਜਿਹੜੀ ਹਾਈ ਜਿਹੜੇ ਉਹ ਰੈਂਕ ਦੀ ਗੱਡੀ ਹੈ, ਇਨੋਵਾ ਗੱਡੀ ਹੈ, ਉਹ ਲੈ ਕੇ ਦਿੱਤੀ ਜਾਂਦੀ ਹੈ। ਇਹਦੇ ਤੋਂ ਇਲਾਵਾ ਪੰਜਾਬ ਸਰਕਾਰ ਦੇ ਵੱਲੋਂ 10 ਮੁਲਾਜ਼ਮ ਦਿੱਤੇ ਜਾਂਦੇ ਆ, 7 ਮੁਲਾਜ਼ਮ ਹੋਰ ਉਹ 90 ਕੁ ਦਿਨ ਲਈ ਚੋਣ ਪ੍ਰਕਿਰਿਆ ਦੇ ਦਰਮਿਆਨ ਲਈ ਚੁਣੇ ਜਾਂਦੇ ਆ, ਜਿਹੜੇ ਕੇਂਦਰ ਸਰਕਾਰ ਨੇ ਪ੍ਰਵਾਨਗੀ ਦੇਣੀ ਹੁੰਦੀ ਹੈ, ਉਹ ਅਜੇ ਤੱਕ ਪ੍ਰਵਾਨਗੀ ਨਹੀਂ ਮਿਲੀ। ਉਹ 7 ਮੈਂਬਰ ਹੋਰ ਜਿਹੜੇ ਆ ਉਹ ਨਹੀਂ ਦਿੱਤੇ ਜਾ ਸਕਦੇ। ਟੋਟਲ 17 ਮੈਂਬਰਾਂ ਦੇ ਨਾਲ SS ਸਾਰੋਂ ਹੋਰਾਂ ਨੇ ਇਹ ਚੋਣ ਪ੍ਰਕਿਰਿਆ ਨੂੰ ਅੱਗੇ ਤੋਰਨਾ ਸੀਗਾ। ਹੁਣ ਇਸੇ ਸੰਦਰਭ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੇ ਜਿਹੜਾ ਆ ਉਹ ਗ੍ਰਹਿ ਵਿਭਾਗ ਨੂੰ ਇਹ ਚਿੱਠੀ ਲਿਖੀ ਆ ਕਿ ਇੱਕ ਤਾਂ ਭਾਈ ਆ ਜਿਹੜੇ 7 ਮੈਂਬਰ ਹੋਰ ਨਿਯੁਕਤ ਕਰਨੇ ਆ ਇਹਨਾਂ ਦੀ ਪ੍ਰਵਾਨਗੀ ਦਿਓ, ਦੂਜਾ ਚੋਣਾਂ ਵੱਲ ਜਿਹੜਾ ਕਦਮ ਵਧਾਉਣ ਦੇ ਲਈ ਤਰੀਕਾਂ ਦਾ ਐਲਾਨ ਕਰੋ। ਕੇਂਦਰ ਤੋਂ ਸਿਰਫ ਇਸ ਗੱਲ ਦੀ ਹੁਣ ਉਡੀਕ ਕੀਤੀ ਜਾ ਰਹੀ ਹੈ ਕਿ ਤਰੀਕਾਂ ਦਾ ਐਲਾਨ ਕੇਂਦਰ ਨੇ ਕਰਨਾ ਆ ਇਹਨਾਂ ਚੋਣਾਂ ਨੂੰ ਲੈ ਕੇ। ਇਧਰੋਂ ਚੋਣ ਕਮਿਸ਼ਨਰ ਜਿਹੜੇ ਨੇ ਗੁਰਦੁਆਰਾ ਚੋਣਾਂ ਦੇ, ਉਹਨਾਂ ਨੇ ਕੇਂਦਰ ਸਰਕਾਰ ਨੂੰ ਦੱਸਣਾ ਕਿ ਮੇਰੇ ਵੱਲੋਂ ਤਿਆਰੀਆਂ ਕੰਪਲੀਟ ਹੋ ਗਈਆਂ, ਵੋਟਰ ਸੂਚੀਆਂ ਤਿਆਰ ਹੋ ਗਈਆਂ ਨੇ, ਬਾਕੀ ਸਾਰਾ ਕੁਝ ਤਿਆਰ ਹੋ ਗਿਆ ਤੇ ਹੁਣ ਤੁਸੀਂ ਚੋਣਾਂ ਦਾ ਐਲਾਨ ਕਰ ਸਕਦੇ ਹੋ ਤੇ ਆਪਾਂ ਇਹ ਪ੍ਰਕਿਰਿਆ ਅੱਗੇ ਤੋਰਨੀ ਆ। ਇੰਨਾ ਕੁਝ ਹੋਣ ਦੇ ਬਾਵਜੂਦ ਕੁਝ ਰੇੜਕਾ ਕੇਂਦਰ ਦੇ ਵੱਲੋਂ ਵੀ ਅਜੇ ਜਿਹੜਾ ਉਹ ਚੱਲਦਾ ਪਿਆ, ਤਰੀਕਾਂ ਦਾ ਐਲਾਨ ਨਹੀਂ ਕੀਤਾ ਜਾ ਰਿਹਾ। ਚਰਚਾ ਇੱਕ ਪਾਸੇ ਇਹ ਵੀ ਚੱਲਦੀ ਹੈ ਦੀਪਿਕਾ ਜੀ ਕਿ ਬਹੁਤ ਛੇਤੀ ਤਰੀਕਾਂ ਦਾ ਐਲਾਨ ਹੋ ਸਕਦਾ ਹੈ, ਤੇ ਜੇ ਛੇਤੀ ਤਰੀਕਾਂ ਦਾ ਐਲਾਨ ਹੁੰਦਾ ਆ ਫਿਰ ਜਿਹੜਾ ਵੀ ਪ੍ਰਧਾਨ ਨਵੰਬਰ ਮਹੀਨੇ 'ਚ ਬਣਦਾ ਉਹਦਾ ਕਾਰਜਕਾਲ ਕਿੱਡਾ ਕੁ ਰਹਿ ਪਾਏਗਾ, ਇਹ ਦੇਖਣਾ ਹੋਰ ਮਹੱਤਵਪੂਰਨ ਹੋਏਗਾ ਕਿਉਂਕਿ ਚੋਣਾਂ ਨੇ ਕਈ ਕੁਝ ਤੈਅ ਕਰਨਾ ਆ। ਇਹਨਾਂ ਚੋਣਾਂ ਦੇ ਵਿੱਚ ਇਸ ਵਾਰ ਕਈ ਧੜੇ ਇਕਜੁੱਟ ਹੋ ਕੇ ਬਾਦਲ ਪਰਿਵਾਰ ਦੇ ਖਿਲਾਫ ਮੈਦਾਨ 'ਚ ਉਤਰਨ ਲਈ ਤਿਆਰ ਆ, ਤੇ ਜਿੱਦਾਂ ਦੀ ਇਸ ਸਮੇਂ ਥੋੜਾ ਜਿਹਾ ਪਾੜ ਜਿਹਾ ਨਜ਼ਰ ਆ ਰਿਹਾ ਅਕਾਲੀ ਦਲ ਦੇ ਵਿੱਚ ਕਿ ਬੀਬੀ ਜਗੀਰ ਕੌਰ ਵੀ ਕਹਿੰਦੇ ਆ ਪ੍ਰਧਾਨ ਬਣਨਾ, ਅਕਾਲੀ ਦਲ ਕਹਿੰਦਾ, ਸੁਖਬੀਰ ਬਾਦਲ ਕਹਿੰਦੇ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਅੱਗੇ ਪ੍ਰਧਾਨ ਬਣਾਉਣਾ, ਉਹ ਚੀਜ਼ਾਂ ਆਪਣੇ ਆਪ ਦੇ ਵਿੱਚ ਅਕਾਲੀ ਦਲ ਦੀ ਕਮਜ਼ੋਰੀ ਸਾਬਤ ਕਰ ਰਹੀਆਂ ਨੇ। ਹੁਣ ਕਿਹੋ ਜਿਹਾ ਮਾਹੌਲ ਬਣਦਾ, ਐਲਾਨ ਕਦੋਂ ਹੁੰਦਾ ਆ, ਸੰਧਵਾਂ ਸਾਹਿਬ ਦੀ ਚਿੱਠੀ ਦਾ ਜਵਾਬ ਕਦੋਂ ਆਉਂਦਾ ਆ, ਉਡੀਕ ਹੁਣ ਇਸ ਗੱਲ ਦੀ ਆ ਦੀਪਿਕਾ ਜੀ। ਜੀ ਬਿਲਕੁਲ, ਔਰ ਜਸਵੀਰ ਜੀ ਹੁਣ ਗੱਲ ਕਰਾਂਗੇ ਕਾਂਗਰਸ ਦੀ, ਕਿਉਂਕਿ ਇੱਕ ਹੋਰ ਕਾਂਗਰਸੀ ਲੀਡਰ ਵਿਜੀਲੈਂਸ ਦੇ ਰਡਾਰ ਉੱਤੇ ਆ ਗਿਆ। ਲੱਗਦਾ ਹੈ ਕਿ ਕਾਂਗਰਸੀਆਂ ਦੇ ਲਈ ਕੋਈ ਬਹੁਤਾ ਚੰਗਾ ਸਮਾਂ ਜਾਂਦਾ ਨਹੀਂ ਹੈ। ਕਾਂਗਰਸੀ ਵੀ ਸੋਚਦੇ ਹੋਣੇ ਆ ਕਿ ਯਾਰ ਕੋਈ ਮਹੀਨਾ, ਕੋਈ ਹਫ਼ਤਾ, ਕੋਈ ਦਿਨ ਲੰਘਣ ਨਹੀਂ ਦਿੰਦੀ ਆਮ ਆਦਮੀ ਪਾਰਟੀ ਦੀ ਸਰਕਾਰ। ਜਿੱਦਣ ਸਾਨੂੰ ਇਹ ਖਬਰ ਸੁਣਨ ਨੂੰ ਨਾ ਮਿਲੇ ਕਿ ਲਓ ਭਾਈ ਇੱਕ ਕਾਂਗਰਸੀ ਹੋਰ ਨਿਸ਼ਾਨੇ ਤੇ, ਇੱਕ ਕਾਂਗਰਸੀ ਹੋਰ ਚੱਕ ਲਿਆ।
ਹੁਣ ਤੱਕ 6 ਦੇ ਕਰੀਬ ਸਾਬਕਾ ਮੰਤਰੀ ਤੇ ਵਿਧਾਇਕ ਵਿਜੀਲੈਂਸ ਦੀ ਰਡਾਰ ਤੇ ਆ ਚੁੱਕੇ, ਜਿਹਦੇ ਵਿੱਚੋਂ ਸਾਧੂ ਸਿੰਘ ਧਰਮਸੋਤ ਤੇ ਜ਼ਮਾਨਤ ਤੇ, ਸੰਗਤ ਸਿੰਘ ਗਿੱਲ ਜੀਆਂ ਜ਼ਮਾਨਤ ਤੇ, ਭਾਰਤ ਭੂਸ਼ਣ ਆਸ਼ੂ ਜੇਲ੍ਹ ਦੇ ਵਿੱਚ, ਇਹਦੇ ਤੋਂ ਇਲਾਵਾ ਸੁੰਦਰ ਸ਼ਾਮ ਅਰੋੜਾ ਭਾਵੇਂ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਸੀਗੇ ਪਰ ਕੁੱਲ ਮਿਲਾ ਕੇ ਕਹਿ ਲਿਆ ਜਾਵੇ ਸੀਗੇ ਤਾਂ ਕਾਂਗਰਸ ਦੇ ਵਿੱਚੋਂ ਹੀ ਗਏ। ਸੋ ਉਹ ਵੀ ਇਸ ਸਮੇਂ ਜੇਲ੍ਹ ਦੇ ਵਿੱਚ ਨੇ, 50 ਲੱਖ ਰੁਪਏ ਦੀ ਰਿਸ਼ਵਤ ਦਿੰਦੇ ਰੰਗੇ ਹੱਥੀ ਫੜੇ ਗਏ ਸੀ। ਹੁਣ ਇਸ ਸਭ ਦੇ ਦਰਮਿਆਨ ਇੱਕ ਹੋਰ ਜਿਹੜਾ ਆ ਕਾਂਗਰਸ ਦਾ ਸਾਬਕਾ MLA ਉਹ ਵਿਜੀਲੈਂਸ ਦੇ ਰਡਾਰ 'ਚ ਆ ਗਿਆ। ਅਸਲ ਦੇ ਵਿੱਚ ਅਮਿਤ ਵਿਜ ਇਹ ਪਠਾਨਕੋਟ ਵੱਲੋਂ ਜਿਹੜੇ ਆ ਉਹ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਤੇ ਇਹਨਾਂ ਦੇ ਖਿਲਾਫ ਵਿਜੀਲੈਂਸ ਨੂੰ ਸ਼ਿਕਾਇਤ ਮਿਲੀ ਕਿ ਇਹ ਜਦੋਂ ਵਿਧਾਇਕ ਸੀ ਤੇ ਪਠਾਨਕੋਟ ਦੀ ਨਗਰ ਨਿਗਮ ਦੇ ਵਿੱਚ ਬੜੇ ਵੱਡੇ ਘੁਟਾਲੇ ਕੀਤੇ ਗਏ, ਬੜੀਆਂ ਬੇਨਿਯਮੀਆਂ ਕੀਤੀਆਂ ਗਈਆਂ। ਹੁਣ ਉਹਨਾਂ ਬੇਨਿਯਮੀਆਂ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਵਿਜੀਲੈਂਸ ਨੇ ਅਮਿਤ ਵਿਜ ਦੇ ਉੱਤੇ ਘੇਰਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਇੱਥੇ ਇਹ ਦੱਸ ਦਈਏ ਕਿ ਅਮਿਤ ਵਿਜ ਕੱਲਾ ਸਾਬਕਾ MLA ਨਹੀਂ ਹੈ ਦੀਪਿਕਾ ਜੀ, ਪੰਜਾਬ ਕਾਂਗਰਸ ਦਾ ਖਜ਼ਾਨਚੀ ਵੀ ਅਮਿਤ ਵਿਜ ਹੀ ਹੈ। ਮਤਲਬ ਪਾਰਟੀ ਦੇ ਪੰਜਾਬ ਦੇ ਵਿੱਚ ਖਜ਼ਾਨੇ ਦੀ ਚਾਬੀ ਜਿਹੜੀ ਹੈ ਨਾ ਉਹ ਅਮਿਤ ਵਿਜ ਕੋਲ ਆ, ਤੇ ਜਿਹੜਾ ਪਾਰਟੀ ਦਾ ਖਜ਼ਾਨਚੀ ਹੁੰਦਾ ਨਾ ਟ੍ਰਈਅਰ ਹੁੰਦਾ ਆ ਉਹ ਬੜਾ ਮਹੱਤਵਪੂਰਨ ਅਹੁਦਾ ਹੁੰਦਾ ਆ। ਪਾਰਟੀ ਨੇ ਕਿਹੜੀ ਚੋਣ ਦੇ ਵਿੱਚ ਚੋਣ ਲੜਨੀ ਆ ਤੇ ਫਿਰ ਫੰਡ ਕਿੱਥੋਂ ਆਉਣੇ ਆ, ਫੰਡ ਕਿੱਦਾਂ ਕਿੱਦਾਂ ਤਕਸੀਮ ਕਰਨੇ ਆ, ਉਹਦੇ ਵਿੱਚ ਜਿਹੜਾ ਖਜ਼ਾਨਚੀ ਹੁੰਦਾ ਉਹਦੀ ਬੜੀ ਵੱਡੀ ਭੂਮਿਕਾ ਹੁੰਦੀ ਹੈ। ਸੋ ਇੱਕ ਤਰੀਕੇ ਨਾਲ ਕਹਿ ਸਕਦੇ ਕਿ ਕਾਂਗਰਸ ਦੇ ਇੱਕ ਵੱਡੇ ਅਹੁਦੇਦਾਰ ਨੂੰ ਵੀ ਵਿਜੀਲੈਂਸ ਨੇ ਆਪਣੇ ਰਡਾਰ ਤੇ ਲੈ ਲਿਆ ਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਤੁਹਾਨੂੰ ਇਹ ਵੀ ਖਬਰ ਮਿਲ ਸਕਦੀ ਹੈ ਕਿ ਵਿਜੀਲੈਂਸ ਨੇ ਅਮਿਤ ਵਿਜ ਨੂੰ ਤਲਬ ਕੀਤਾ ਆ ਪੁੱਛਗਿੱਛ ਕਰਨ ਦੇ ਲਈ। ਹੋ ਸਕਦਾ ਉਹਦੇ ਤੋਂ ਬਾਅਦ ਜੇ ਤੱਥ ਸਬੂਤ ਕੁਝ ਮਿਲੇ ਤਾਂ ਗ੍ਰਿਫਤਾਰੀ ਤੱਕ ਦੀਆਂ ਵੀ ਗੱਲਾਂ ਜਾ ਸਕਦੀਆਂ, ਕਿਉਂਕਿ ਇਹ MLA ਦੂਜਾ ਆ। ਇਹਦੇ ਤੋਂ ਪਹਿਲਾਂ ਬਰਿੰਦਰਮੀਤ ਸਿੰਘ ਪਾੜਾ ਜਿਹੜੇ ਗੁਰਦਾਸਪੁਰ ਤੋਂ ਕਾਂਗਰਸ ਦੇ MLA ਆ, ਨੋਟਿਸ ਉਹਨਾਂ ਨੂੰ ਵੀ ਜਾ ਚੁੱਕਾ ਆ, ਖਾਤੇ ਉਹਨਾਂ ਦੇ ਵੀ ਪੁੱਛ ਪੜਤਾਲ ਦੇ ਅਧੀਨ ਆ ਗਿਆ ਕਿ ਭਾਈ ਕੁਝ ਖਾਤਿਆਂ ਦਾ ਹੇਰ ਫੇਰ ਆ ਬੈਂਕਾਂ ਦਿਆਂ ਵਿੱਚ ਤੇ ਤੁਹਾਡੇ ਖਾਤਿਆਂ ਦੀ ਜਾਂਚ ਪੜਤਾਲ ਕੀਤੀ ਜਾਣੀ ਆ। ਇਹ ਦੂਜੇ MLA ਨੇ ਕਾਂਗਰਸ ਦੇ ਜਿਹੜੇ ਇਸ ਵੇਲੇ ਰਡਾਰ ਤੇ ਨੇ ਵਿਜੀਲੈਂਸ ਦੇ, ਔਰ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਖਬਰ ਸੁਣਨ ਨੂੰ ਮਿਲ ਸਕਦੀ ਹੈ ਕਿ 1 ਕਰੋੜ 1 ਲੱਖ ਦਾ ਘੁਟਾਲਾ ਪਠਾਨਕੋਟ ਦੀ ਨਗਰ ਨਿਗਮ ਦੇ ਵਿੱਚ ਹੋਇਆ ਤੇ ਉਸ ਮਾਮਲੇ ਦੇ ਵਿੱਚ ਵਿਜ ਹੋਰਾਂ ਦੇ ਖਿਲਾਫ ਜਾਂਚ ਸ਼ੁਰੂ ਹੋ ਗਈ ਆ। ਕਿਉਂਕਿ ਅਜੇ ਆਪਾਂ ਜੇ ਗੱਲ ਕਰ ਲਈਏ ਤੇ ਉਹ ਕੈਪਟਨ ਸੰਦੀਪ ਸੰਧੂ ਵਾਲਾ ਮਾਮਲਾ ਵੀ ਵਿੱਚੇ ਲਟਕਿਆ ਹੋਇਆ, ਗ੍ਰਿਫਤਾਰੀ ਨਹੀਂ ਹੋ ਸਕੀ ਅਜੇ ਕੈਪਟਨ ਸੰਦੀਪ ਸੰਧੂ ਦੀ, ਕਿਉਂਕਿ ਉਹ ਵੀ ਕੁਝ ਇਦਾਂ ਦਾ ਹੀ ਮਾਮਲਾ ਸੀਗਾ, ਸਟਰੀਟ ਲਾਈਟਾਂ ਪਿੰਡਾਂ ਦੇ ਵਿੱਚ ਲਾਉਣੀਆਂ ਸੀਗੀਆਂ ਤੇ 64-65 ਲੱਖ ਰੁਪਏ ਦਾ ਕਹਿੰਦੇ ਜੀ ਘੁਟਾਲਾ ਹੇਰ ਫੇਰ ਕੀਤਾ ਗਿਆ, ਔਰ ਵਿਜੀਲੈਂਸ ਗ੍ਰਿਫਤਾਰੀ ਲਈ ਕੈਪਟਨ ਸੰਦੀਪ ਸੰਧੂ ਦੀ ਲਈ ਛਾਪੇਮਾਰੀਆਂ ਇਸ ਸਮੇਂ ਕਰ ਰਹੀ ਹੈ ਤੇ ਸੰਦੀਪ ਸੰਧੂ ਹੋਰੀ ਅਦਾਲਤਾਂ ਦੇ ਗੇੜੇ ਲਾ ਰਹੇ ਆ ਕਿ ਕਿਸੇ ਤਰੀਕੇ ਨਾਲ ਮੈਨੂੰ ਰਾਹਤ ਮਿਲ ਜਾਵੇ। ਜੀ ਬਿਲਕੁਲ, ਔਰ ਜਸਵੀਰ ਜੀ ਗੱਲ ਆਪਾਂ ਵਿਜੀਲੈਂਸ ਦੀ ਵੀ ਕਰਨੀ ਹੈ ਕਿਉਂਕਿ ਬੇਸ਼ੱਕ ਜਿਹੜੇ ਰਾਡਾਰ ਉੱਤੇ ਨੇ ਉਹ ਨਾਮ ਚਰਚਾ ਤੇ ਨੇ, ਮਾਨ ਸਰਕਾਰ ਚਰਚਾ ਦੇ ਵਿੱਚ ਹੈ ਕਿਉਂਕਿ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਨੇ, ਤਾਂ ਚਰਚਾ ਦੇ ਵਿੱਚ ਤਾਂ ਵਿਜੀਲੈਂਸ ਵੀ ਹੈ, ਅਖਬਾਰ ਦੀਆਂ ਸੁਰਖੀਆਂ ਦੇ ਵਿੱਚ ਵਿਜੀਲੈਂਸ ਦਾ ਨਾਮ ਵੀ ਹੈ, ਪਰਫਾਰਮੈਂਸ ਨੂੰ ਕਿਵੇਂ ਦੇਖਦੇ ਹੋ ਵਿਜੀਲੈਂਸ ਦੀ? ਦੀਪਿਕਾ ਜੀ ਜੇ ਆਪਾਂ ਵਿਜੀਲੈਂਸ ਦੀ ਗੱਲ ਕਰ ਲਈਏ ਤੇ ਵੈਸੇ ਪਿਛਲੀਆਂ 2 ਜਾਂ 3 ਸਰਕਾਰਾਂ ਦਾ ਜ਼ਿਕਰ ਲਾਜ਼ਮੀ ਤੌਰ ਤੇ ਕਰਨਾ ਪਏਗਾ ਸਾਨੂੰ। ਆਪਾਂ ਸ਼ੁਰੂ ਕਰ ਲੈਂਦੇ ਹਾਂ ਅਕਾਲੀ ਦਲ ਦੀ ਸਰਕਾਰ ਦੇ ਵੇਲੇ। ਅਕਾਲੀ ਦਲ ਦੀ ਸਰਕਾਰ ਦੇ ਵੇਲੇ ਵਿਜੀਲੈਂਸ ਕੋਈ ਬਹੁਤੀ ਜ਼ਿਆਦਾ ਐਕਟਿਵ ਨਹੀਂ ਸੀ, ਜਾਂ ਕਹਿ ਲਓ ਕਿ 10 ਸਾਲ ਦੀ ਸੱਤਾ ਨੇ ਵਿਜੀਲੈਂਸ ਲਈ ਉਹ ਮੌਕਾ ਹੀ ਨਹੀਂ ਛੱਡਿਆ ਕਿ ਤੁਸੀਂ ਕਿਸੇ ਤਰੀਕੇ ਨਾਲ ਨਿੱਠ ਕੇ ਕੋਈ ਕੰਮ ਕਰ ਸਕੋ। 10 ਸਾਲ ਜਦੋਂ ਸੱਤਾ ਤੋਂ ਬਾਹਰ ਰਹਿੰਦੇ ਹਾਂ, ਕਾਂਗਰਸ ਵਾਲੇ ਨੇ ਕਰਨਾ ਕੀ ਸੀਗਾ? ਅਕਾਲੀ ਭਾਜਪਾ ਦੀ ਸਰਕਾਰ ਸੀ, ਉੱਥੇ ਉਦਾਂ ਦਾਬਾ ਰਿਹਾ। ਉਹਦੇ ਤੋਂ ਬਾਅਦ ਜਦੋਂ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਵਿਜੀਲੈਂਸ ਯਕਦਮ ਜਿਹੜਾ ਉਹ ਐਕਟਿਵ ਹੋ ਜਾਂਦੀ ਆ। ਹੁਣ ਉਹਦੀ ਐਕਟਿਵਨੈਸ ਦੇਖੋ ਕਿ ਜਦੋਂ 2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਕਾਂਗਰਸ ਨੇ 128 ਕੇਸ ਖੋਲੇ ਸੀਗੇ ਉਸ ਸਮੇਂ ਵਿਜੀਲੈਂਸ ਦੇ ਜ਼ਰੀਏ, ਤੇ ਵਿਜੀਲੈਂਸ ਨੇ 291 ਜਿਹੜੇ ਮਾਮਲੇ ਆ ਉਹ ਦਰਜ ਕੀਤੇ ਸੀ, ਉਹਨਾਂ ਦੀ ਜਾਂਚ ਸ਼ੁਰੂ ਕੀਤੀ ਸੀਗੀ। ਜਦੋਂ ਹੁਣ ਇਹਨਾਂ ਦੀ ਚਰਚਾ ਕਰਦੇ ਹਾਂ ਕਿ 291 ਜਿਹੜੇ ਆ ਉਹ ਕੇਸ ਵਿਜੀਲੈਂਸ ਦੇ ਜਿਹੜੇ ਦਰਜ ਕੀਤੇ ਸੀਗੇ, ਉਹਦੇ ਵਿੱਚੋਂ ਤਕਰੀਬਨ ਜਿਹੜੇ ਆ ਉਹ 22 ਕੇਸ ਇਹੋ ਜਿਹਾ ਸੀ ਜਿਹੜੇ ਨਤੀਜੇ ਤੱਕ ਪਹੁੰਚੇ ਸੀਗੇ। ਫਿਰ ਉਹਦੇ ਤੋਂ ਬਾਅਦ ਜੇ ਆਪਾਂ 2022 ਦੀ ਗੱਲ ਕਰ ਲਈਏ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਯਕਦਮ ਬੂਮ ਆਉਂਦਾ ਆ, ਜਿਹੜੇ
291 केस दर्ज होंगे, उही विजिलेंस 22 दे विच आण के 322 केस जिहड़े आ उह दर्ज कर दिया। 69 दी इस समय जांच चल रही है। तो इहदे विच एक गल होर की जा सकती, जो आप कन्विक्शन रेट की गल करते ना कि विजिलेंस की कन्विक्शन रेट किहो जी रही है, 2020 कन्विक्शन रेट से 18% टोटल मामलों के 2021 कन्विक्शन रेट हो गया 30%, 2022 33% कन्विक्शन रेट इस समय विजिलेंस का चलता पाया। हुण सब तो वड्डी प्रॉब्लम यह है विजिलेंस की कि विजिलेंस केस तो दर्ज कर लेंदी है पर उहदे तो बाद जिहड़ी फाइनल रिपोर्ट दाखिल करनी हुंदी है ना, फाइनल रिपोर्ट देनी हुंदी है, बस उत्थे अटक जांदी है ते जांच अगे तुर नहीं पाउंदी। इस समय भी जिहड़ी है वह कह सकते हैं कि इन्हां देरियां दा करके 56 केसां दी ही रिपोर्ट जिहड़ी है वह जारी की जा सकी है, बाकियां दी कंप्लीट रिपोर्ट जारी नहीं की जा सकी। हुण उम्मीद रखी जा रही है कि जिस तरीके नाल सरकार कुछ फ्री हैंड दे रही है विजिलेंस नूं, जिस तरीके नाल वो AIG मनमोहन कुमार शर्मा होरों नूं थापड़ा दिता भगवंत मान होरां ने कि ईमानदारी नाल काम करोगे तो तुहानूं शाबाश मिलेगी, वरिंदर कुमार होरी उन्हां नूं सद के कहा गया कि काम डट के करो, नाल ये भी कि जिहड़ियां विभागी कारवाइयां ने उन्हां दे विच वी जिहड़ियां परमिशनां चाहीदियां हुंदियां ने, चाहे वह अदालती प्रक्रिया लई चाहे वह जांच पड़ताल लई, क्योंकि डिपार्टमेंटल जदों इनकुआइरियां चलदियां ने ना ਤਾਂ ਦੀਪਿਕਾ ਜੀ ਫਿਰ ਡਿਪਾਰਟਮੈਂਟਲ ਇਨਕੁਆਇਰੀਆਂ ਦੇ ਵਿੱਚ ਇਜਾਜ਼ਤਾਂ ਲੈਣੀਆਂ ਪੈਂਦੀਆਂ ਨੇ, ਫਿਰ ਤੁਸੀਂ ਜਾਂਚ ਪੜਤਾਲ ਸ਼ੁਰੂ ਕਰ ਪਾਵੋਗੇ। ਪਰ ਇੱਥੇ ਕਿਹਾ ਗਿਆ ਕਿ ਉਹ ਦੇਰੀਆਂ ਨਹੀਂ ਰੱਖੀਆਂ ਜਾਣਗੀਆਂ ਤੇ ਹੁਣ ਉਮੀਦ ਰੱਖ ਸਕਦੇ ਹਾਂ ਕਿ ਪਰਫਾਰਮੈਂਸ ਬਿਹਤਰ ਹੋਏਗੀ, ਕਿਉਂਕਿ ਇਸ ਸਮੇਂ ਚਾਹੇ ਨਗਰ ਸੁਧਾਰ ਟਰੱਸਟ ਦੇ ਮਾਮਲੇ ਹੋਣ, ਚਾਹੇ ਮੋਟਰ ਵਹੀਕਲ ਇੰਸਪੈਕਟਰ ਵਾਲਾ ਮਾਮਲਾ ਹੋ ਜਿਹੜਾ ਨਰੇਸ਼ ਕਲੇਰ ਜਿਹੜਾ ਚੱਕਿਆ ਸੀਗਾ ਉਹਦਾ ਮਾਮਲਾ ਹੋਵੇ, ਜਾਂ ਫਿਰ ਆਪਾਂ ਜ਼ਿਕਰ ਕਰ ਲਈਏ ਸਮਾਰਟ ਸਿਟੀ ਘੁਟਾਲਿਆਂ ਦੀ, ਇਹਨਾਂ ਦੇ ਵਿੱਚ ਵਿਜੀਲੈਂਸ ਨੇ ਆਪਣੀ ਜਾਂਚ ਪੜਤਾਲ ਅੱਗੇ ਤੋਰਨੀ ਸ਼ੁਰੂ ਕੀਤੀ ਹੈ। ਪਰਫਾਰਮੈਂਸ ਪਹਿਲਾਂ ਦੇ ਮੁਕਾਬਲੇ ਕੁਝ ਬਿਹਤਰ ਨਜ਼ਰ ਆ ਰਹੀ ਹੈ, ਬਿਹਤਰ ਤੋਂ ਬਿਹਤਰੀਨ ਕਿਵੇਂ ਹੁੰਦੀ ਹੈ ਤੇ ਇਹ ਜਾਂਚ ਪੋਲੀਟੀਕਲੀ ਇੱਕ ਵਿਰੋਧੀ ਪਾਰਟੀਆਂ ਤੱਕ ਸੀਮਤ ਹੋ ਕੇ ਰਹਿ ਜਾਂਦੀ ਹੈ ਜਾਂ ਸੱਤਾ ਧਿਰ ਵੱਲ ਨੂੰ ਵੀ ਜਾਂਦੀ ਹੈ। ਫ੍ਰੀ ਹੈਂਡ ਦੇਣ ਦਾ ਮਤਲਬ ਕੀ ਇਹੀ ਮੰਨਿਆ ਜਾਵੇ ਕਿ ਕਾਂਗਰਸ ਵਾਲੇ ਚੱਕ ਲਓ ਤੇ ਅਕਾਲੀ ਦਲ ਵਾਲੇ ਚੱਕ ਲਓ, ਜਾਂ ਫ੍ਰੀ ਹੈਂਡ ਦੇਣ ਦਾ ਮਤਲਬ ਇਹ ਵੀ ਹੋਵੇਗਾ ਦੀਪਿਕਾ ਜੀ ਕਿ ਭੜਕ ਨੂੰ ਵਿਜੀਲੈਂਸ ਕਵੇ ਸਰਾਰੀ ਸਾਹਿਬ ਆ ਜਾਓ, ਤੁਹਾਡੀ ਉਸ ਆਡੀਓ ਤੇ ਅਸੀਂ ਪੁੱਛਗਿੱਛ ਕਰਨੀ ਆ ਤੁਹਾਡੇ ਕੋਲ, ਸਿੰਗਲਾ ਸਾਹਿਬ ਆ ਜਾਓ, ਜਿਹੜੀ ਆਡੀਓ ਭਗਵੰਤ ਮਾਨ ਹੋਰਾਂ ਕੋਲ ਸੀ ਉਹ ਅਸੀਂ ਲੈ ਲਈ ਹੈ ਤੇ ਉਸ ਮਾਮਲੇ 'ਚ ਤੁਹਾਡੇ ਕੋਲ ਥੋੜ੍ਹੀ ਬਹੁਤੀ ਪੁੱਛ ਪੜਤਾਲ ਕਰਨੀ ਆ, ਉੱਧਰ ਤੁਹਾਡਾ ਕੇਸ ਤਾਂ ਚੱਲਦਾ ਹੀ ਚੱਲਦਾ, ਆਪਾਂ ਪੈਰਲਲ ਵੀ ਇੱਕ ਜਾਂਚ ਜਿਹੜੀ ਆ ਉਹ ਆਰੰਭਣੀ ਆ, ਜਾਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਵੀ ਦੀਪਿਕਾ ਜੀ ਸ਼ੁਰੂ ਹੁੰਦੀਆਂ ਸਾਨੂੰ ਜਿਹੜੀਆਂ ਉਹ ਨਜ਼ਰ ਆਉਂਦੀਆਂ ਨੇ। ਬਿਲਕੁਲ, ਔਰ ਜਸਵੀਰ ਜੀ ਵੇਲਾ ਦਰਸ਼ਕਾਂ ਦੇ ਸਵਾਲਾਂ ਦਾ ਵੀ ਹੋ ਗਿਆ ਹੈ ਤੇ ਸ਼ੁਰੂਆਤ ਅਸੀਂ ਕੰਟਰੀ ਕਲੱਬ ਦੇ ਸਵਾਲ ਤੋਂ ਕਰਾਂਗੇ। ਉਹ ਕਹਿੰਦੇ ਨੇ ਕਿ ਕੀ ਰਾਣਾ ਗੁਰਜੀਤ ਵੀ ਭਾਜਪਾ ਦਾ ਮਾਣਮੱਤਾ ਮੈਂਬਰ ਬਣਨਾ ਲੋਚਦਾ ਹੈ? ਕੀ ਪਿਛਲੇ ਦਿਨੀ ਕਿਸੇ ਕਪਲੇ ਵਿੱਚ ਉਸਦਾ ਜਾਂ ਉਸਦੇ ਪੁੱਤਰ ਦਾ ਨਾਮ ਚਰਚਾ ਵਿੱਚ ਆਇਆ ਸੀ ਜਾਂ ਕੋਈ ਹੋਰ ਕਾਰਨ ਲੱਗਦਾ ਹੈ? ਕੱਲ ਗੱਲਬਾਤ ਹੋਈ, ਮੇਰੇ ਖਿਆਲ ਦਰਸ਼ਕਾਂ ਨੇ ਇੰਟਰਵਿਊ ਦੇਖ ਲਈ ਹੋਏਗੀ ਰਾਣਾ ਗੁਰਜੀਤ ਹੋਰਾਂ ਨਾਲ ਜਿਹੜੀ ਮੈਂ ਕੀਤੀ ਸੀਗੀ ਜੀ, ਔਰ ਗੱਲ ਇੱਥੋਂ ਤੱਕ ਚੱਲੀ ਸੀਗੀ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਜ਼ਿਕਰ ਛਿੜਿਆ ਤੇ ਰਾਣਾ ਗੁਰਜੀਤ ਹੋਰਾਂ ਨੇ ਤਾਰੀਫ ਕੀਤੀ ਉਹਨਾਂ ਦੀ, ਕਹਿੰਦੇ ਬੜੇ ਵਧੀਆ ਆ, ਮੇਰੇ ਬੜੇ ਚੰਗੇ ਰਿਸ਼ਤੇ ਉਹਨਾਂ ਦੇ ਨਾਲ ਰਹਿ ਚੁੱਕੇ ਆ। ਤੇ ਮੈਂ ਕਿਹਾ ਫਿਰ ਉਹ ਤਾਂ ਭਾਈ ਕਹਿੰਦੇ ਆ ਕਿ ਮੇਰੇ ਕੋਲ ਡੋਜ਼ੀਅਰ ਆ, ਮੇਰੀ ਸਰਕਾਰ 'ਚ ਕਰਪਸ਼ਨ ਬੜੀ ਹੋਈ ਆ, ਉਹ ਕਹਿੰਦੇ ਕਹਿ ਨਹੀਂ ਸਕਦੇ ਕੈਪਟਨ ਅਮਰਿੰਦਰ ਸਿੰਘ। ਮੈਂ ਫਿਰ ਥੋੜ੍ਹੀ ਜਿਹੀ ਗਰੰਟੀ ਲੈ ਲਈ, ਕਦੀ ਕਦੀ ਸਾਡਾ ਵੀ ਹੁੰਦਾ ਆ ਮੂਡ ਕਿ ਅਸੀਂ ਵੀ ਆਪਣੇ ਵੱਲੋਂ ਦਾਅਵਾ ਦੇ ਦਿੱਤਾ ਕਿ ਭਾਈ ਉਹ ਤਾਂ ਭਗਵੰਤ ਮਾਨ ਨੂੰ ਲਿਸਟ ਦੇਣ ਨੂੰ ਤਿਆਰ ਸੀ ਕਿ ਮੇਰੇ ਰਾਜ 'ਚ ਕਿੰਨੇ ਕਰਪਟ ਲੋਕਾਂ ਦੀ ਗੱਲ ਕੀਤੀ। ਫਿਰ ਇਹ ਵੀ ਕਿਹਾ ਕਿ ਸੋਨੀਆ ਗਾਂਧੀ ਹੋਰਾਂ ਨੂੰ ਵੀ ਲਿਸਟ ਭੇਜੀ ਸੀ ਪਰ ਸੋਨੀਆ ਗਾਂਧੀ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਇਸ ਕਰਕੇ ਉਹ ਚੁੱਪ ਕਰ ਗਿਆ। ਫਿਰ ਕਹਿੰਦੇ ਮੈਨੂੰ ਫੋਨ ਆਇਆ ਕੈਪਟਨ ਅਮਰਿੰਦਰ ਸਿੰਘ ਦਾ, ਸੱਦਿਆ ਉਹਨਾਂ ਨੇ, ਉੱਦਾਂ ਤਾਂ ਕਹਿੰਦੇ ਸਿਸਮਾ ਫਾਰਮ ਹਾਊਸ ਦੇ ਦਰਵਾਜ਼ੇ ਬੰਦ ਹੀ ਰਹਿੰਦੇ ਹੁੰਦੇ ਸੀਗੇ, ਉੱਥੇ ਹੀ ਸਾਰੀ ਸਰਕਾਰ ਉਹਨਾਂ ਨੇ ਕੱਢਤੀ, ਪਰ ਪਿਛਲੇ ਦਿਨ ਹੀ ਮੈਨੂੰ ਫੋਨ ਆਇਆ ਤੇ ਮੈਨੂੰ ਇਹ ਕਿਹਾ ਉਹਨਾਂ ਨੇ ਕਿ ਮੈਂ ਜਾ ਰਿਹਾ ਦਿੱਲੀ ਤੇ ਦਿੱਲੀ ਤੋਂ ਵਾਪਸ ਆਵਾਂਗਾ ਤੇ ਆਪਾਂ ਮਿਲਾਂਗੇ, ਮੀਟਿੰਗ ਕਰਾਂਗੇ। ਕਹਿੰਦੇ ਮੈਂ ਕਹਿਤਾ ਉਹਨਾਂ ਨੂੰ ਲੈ ਤੁਸੀਂ ਸੱਦੋ ਤੇ ਮੈਂ ਨਾ ਆਵਾਂ, ਕੋਈ ਗੱਲ ਨਹੀਂ ਤੁਸੀਂ ਬੁਲਾਓ ਮੈਂ ਲਾਜ਼ਮੀ ਤੌਰ ਤੇ ਆਵਾਂਗਾ। ਹੁਣ ਜਾਣਾ ਕਿਉਂ ਆ, ਹੁਣ ਜਿਹੜੀ ਗੱਲ ਸਾਡੇ ਦਰਸ਼ਕ ਪੁੱਛਦੇ ਪਏ, ਜਿਹੜੇ ਟੋਂਦੇ ਪਏ ਕਿ ਕੀ ਕੈਪਟਨ ਅਮਰਿੰਦਰ ਸਿੰਘ ਹੋਰੀ ਰਾਣਾ ਗੁਰਜੀਤ ਨੂੰ ਭਾਜਪਾ ਜੁਆਇਨ ਕਰਵਾਉਣ ਲਈ ਲੈ ਕੇ ਜਾ ਰਹੇ ਨੇ, ਕੁਝ ਇਦਾਂ ਦੀ ਗੱਲਬਾਤ ਹੈਗੀ ਹੈ? ਕੋਈ ਸ਼ੱਕ ਨਹੀਂ ਕੈਪਟਨ ਅਮਰਿੰਦਰ ਸਿੰਘ ਕਹਿ ਸਕਦੇ ਆ, ਰਾਣਾ ਗੁਰਜੀਤ ਬਹੁਤ ਖਾਸ ਰਹਿ ਚੁੱਕੇ ਆ ਕੈਪਟਨ ਅਮਰਿੰਦਰ ਸਿੰਘ ਦੇ,
और ਤੁਸੀਂ ਇਸ ਸੰਦਰਭ 'ਚ ਵੀ ਗੱਲਾਂ ਕਰ ਸਕਦੇ ਹੋ ਕਿ ਰਾਣਾ ਗੁਰਜੀਤ ਹੋਰੀ ਆਉਂਦੇ ਆ ਯੂਪੀ ਤੋਂ, ਯੂਪੀ ਦੇ ਵਿੱਚ ਵੀ ਉਹਨਾਂ ਦਾ ਕਾਰੋਬਾਰ ਹੈਗਾ, ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਦੇ ਬਾਰੇ ਵੀ ਉਹ ਗੱਲ ਕਰਦੇ ਕਿ ਰਿਸ਼ਤੇ ਤਾਂ ਮੇਰੇ ਉਹਨਾਂ ਨਾਲ ਵੀ ਬਹੁਤ ਬਿਹਤਰ ਹੈਗੇ ਆ ਕਿਉਂਕਿ ਕਾਰੋਬਾਰ ਉੱਥੇ ਵੀ ਚੱਲਦਾ ਆ। ਫਿਰ ਉਹਨਾਂ ਸੰਦਰਭਾਂ ਦੇ ਵਿੱਚ ਭਾਜਪਾ ਨਾਲ ਸੰਬੰਧ ਹਨ ਨਹੀਂ ਹਨ, ਇੱਕ ਕਾਰੋਬਾਰੀ ਦੇ ਤਾਂ ਭਾਈ ਸਾਰੀਆਂ ਪਾਰਟੀਆਂ ਨਾਲ ਸੰਬੰਧ ਹੋਣਗੇ, ਉਹਨੇ ਆਪਣਾ ਕਾਰੋਬਾਰ ਵੀ ਦੇਖਣਾ। ਤੇ ਜਦੋਂ ਗੱਲ ਚੱਲੀ ਕਿ ਕੁਝ ਏਦਾਂ ਦੀ ਚਰਚਾ ਹੈ ਤਾਂ ਉਹਨਾਂ ਨੇ ਕਿਹਾ ਕਿ ਨਾ, ਕਾਂਗਰਸ ਦੀ ਵਿਚਾਰਧਾਰਾ ਨਾਲ ਖੜਨ ਵਾਲੇ ਤੇ ਕਾਂਗਰਸ ਨਾਲ ਖੜਨ ਵਾਲੇ ਕਦੀ ਵੀ ਪਲਟੀ ਮਾਰ ਕੇ ਦੂਜੇ ਪਾਸੇ ਨਹੀਂ ਜਾਣਗੇ। ਹਾਲਾਂਕਿ ਵਿਚਾਰਧਾਰਾ ਜਾਂ ਪਾਰਟੀ ਨਾਲ ਜੁੜੇ ਹੋਣ ਵਾਲੀ ਗੱਲ ਆਪਾਂ ਜਾਣਦੇ ਹਾਂ ਕਿ ਅੱਜ ਦੇ ਸੰਦਰਭ ਦੇ ਵਿੱਚ ਕਿੱਡੀ ਕੁ ਸਾਰਥਕ ਹੈ, ਪਰ ਰਾਣਾ ਗੁਰਜੀਤ ਹੋਰਾਂ ਨੇ ਸਾਫ਼ ਤੌਰ ਤੇ ਕਹਿਤਾ ਕਿ ਜਿਹੜੇ ਭਾਜਪਾ 'ਚ ਗਏ ਵੀ ਹੈ ਨਾ, ਇਹ ਉਹ ਲੋਕ ਹੈ ਜਿਹਨਾਂ ਨੂੰ ਗਲਤ ਟਿਕਟਾਂ ਦਿੱਤੀਆਂ ਗਈਆਂ ਸੀ, ਇਹ ਉਹ ਲੋਕ ਹੈ ਜਿਹਨਾਂ ਨੂੰ ਟਕਸਾਲੀ ਕਾਂਗਰਸੀਆਂ ਨੂੰ ਕਿਨਾਰੇ ਤੇ ਕਰਕੇ ਅੱਗੇ ਲਿਆਈ ਸੀ ਕਾਂਗਰਸ, ਉਹਦਾ ਨਤੀਜਾ ਭੁਗਤ ਰਹੇ ਆ, ਉਹਦਾ ਕਰਕੇ ਇਹ ਸਾਰੇ ਜਣੇ ਗਏ। ਜਦੋਂ ਤੁਸੀਂ ਇੰਜ ਕਰੋਗੇ ਨਾ, ਜਿਹੜੇ ਯੋਗ ਨੇ ਉਹਨਾਂ ਨੂੰ ਅੱਗੇ ਲਿਆਓਗੇ ਤਾਂ ਫਿਰ ਉਹਨਾਂ ਨੇ ਏਦਾਂ ਹੀ ਪਾਰਟੀ ਨੂੰ ਧੋਖਾ ਦੇਣਾ। ਤੇ ਮੈਨੂੰ ਇਹਨਾਂ ਗੱਲਾਂ ਤੋਂ ਲੱਗਾ ਕਿ ਰਾਣਾ ਗੁਰਜੀਤ ਹੋਰੀ ਸ਼ਾਇਦ ਇਹ ਕਹਿਣਾ ਚਾਹੁੰਦੇ ਨੇ ਕਿ ਨਹੀਂ, ਮੈਂ ਭਾਜਪਾ 'ਚ ਨਹੀਂ ਜਾ ਰਿਹਾ। ਪਰ ਭਾਈ, ਕਿਸੇ ਦੀ ਗਰੰਟੀ ਨਹੀਂ ਲਈ ਜਾ ਸਕਦੀ, ਇਹ ਸਿਆਸਤ ਆ, ਕੌਣ ਕਿਹੜੇ ਵੇਲੇ ਕਿੱਧਰਲੇ ਪਾਸੇ ਨੂੰ। ਹੁਣ ਰਾਣਾ ਗੁਰਮੀਤ ਸੋਢੀ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਛੱਡ ਕੇ ਨਿਕਲ ਗਿਆ ਭਾਰਤੀ ਜਨਤਾ ਪਾਰਟੀ ਦੇ ਵਿੱਚ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀਆਂ ਪਾਰਟੀਆਂ ਦਾ ਸ਼ਿੰਗਾਰ ਹੋਇਆ ਕਰਦਾ ਸੀਗਾ। ਪਾਰਟੀ ਮਤਲਬ ਆ ਪੋਲੀਟੀਕਲ ਪਾਰਟੀ ਨਹੀਂ, ਉਹ ਜਿਹੜੀਆਂ ਰਾਤ ਦੀਆਂ ਪਾਰਟੀਆਂ ਹੁੰਦੀਆਂ ਸੀ ਉਹਨਾਂ ਦਾ ਸ਼ਿੰਗਾਰ ਹੁੰਦਾ ਸੀ, ਆਰਗੇਨਾਈਜ਼ ਕਰਦਾ ਹੁੰਦਾ ਸੀ ਉਹਨਾਂ ਪਾਰਟੀਆਂ ਨੂੰ। ਤੇ ਉਹ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਇਕੱਲਿਆਂ ਛੱਡ ਕੇ ਪੰਜਾਬ ਲੋਕ ਕਾਂਗਰਸ 'ਚ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਜਾਂਦਾ। ਉਹਨਾਂ ਦੇ ਨਾਲ ਰਹਿਣ ਵਾਲੇ, ਚਾਹੇ ਬਲਬੀਰ ਸਿੱਧੂ ਦੀ ਗੱਲ ਕਰ ਲਓ, ਚਾਹੇ ਸੁੰਦਰ ਸ਼ਾਮ ਅਰੋੜਾ ਦੀ ਗੱਲ ਕਰ ਲਓ, ਚਾਹੇ ਤੁਸੀਂ ਗੁਰਪ੍ਰੀਤ ਕਾਂਗੜ ਦੀ ਗੱਲ ਕਰ ਲਓ, ਚਾਹੇ ਡਾਕਟਰ ਰਾਜ ਕੁਮਾਰ ਵੀਰਕਾ, ਇਹ ਤਮਾਮ ਲੋਕ ਜਿਹੜੇ ਆ ਕੈਪਟਨ ਨਾਲ ਖੜਨ ਦੀ ਬਜਾਏ ਸਿੱਧਾ ਭਾਜਪਾ 'ਚ ਜਾਂਦੇ ਨੇ। ਇਹ ਸਿਆਸਤ ਆ, ਸਿਆਸਤ ਦੇ ਵਿੱਚ ਤੁਹਾਡਾ ਆਪਣਾ ਕੋਈ ਨਹੀਂ ਹੁੰਦਾ। ਆਹ ਹੁਣ ਹਿਮਾਚਲ ਦੀ ਆਪਾਂ ਗੱਲ ਕਰਦੇ ਹਾਂ ਨਾ, ਵੰਦਨਾ ਗੁਲੇਰੀਆ ਦੀ ਆਪਣੇ ਭਰਾ ਦੇ ਖਿਲਾਫ ਚੋਣ ਮੈਦਾਨ 'ਚ ਨਿਤਰ ਗਈ। ਭਾਈ, ਨਾ ਤੁਹਾਡਾ ਕੋਈ ਸਕਾ ਨਾ ਤੁਹਾਡਾ ਕੋਈ ਦੁਸ਼ਮਣ ਪੱਕਾ, ਇਹ ਸਿਆਸਤ ਆ, ਕੌਣ ਕਿਹੜੇ ਵੇਲੇ ਕਿੱਧਰ ਨੂੰ ਤੁਰ ਪਵੇ। ਦੀਪਿਕਾ ਜੀ, ਕੁਝ ਨਹੀਂ ਕਿਹਾ ਜਾ ਸਕਦਾ, ਇਸ ਕਰਕੇ ਰਾਣਾ ਹੋਰਾਂ ਦੀ ਵੀ ਗਰੰਟੀ ਕੋਈ ਨਹੀਂ ਆ, ਪਰ ਫਿਲਹਾਲ ਉਹ ਦਾਅਵਾ ਕਰ ਰਹੇ ਆ ਕਿ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ, ਮੁਲਾਕਾਤ ਭਾਵੇਂ ਕੈਪਟਨ ਅਮਰਿੰਦਰ ਸਿੰਘ ਨਾਲ ਉਹ ਜਿੰਨੀ ਵਾਰੀ ਮਰਜ਼ੀ ਕਰ ਲੈਣ। ਜੀ ਬਿਲਕੁਲ। ਔਰ ਜਸਵੀਰ ਜੀ, ਸੁਰਿੰਦਰ ਗਰਗ ਹੁਣਾਂ ਦਾ ਸਵਾਲ ਹੈ, ਉਹ ਕਹਿੰਦੇ ਨੇ ਕਿ ਪੰਜਾਬ ਦੀ ਆਪ ਸਰਕਾਰ ਵੱਲੋਂ ਸਾਰੇ ਅਖਬਾਰਾਂ ਵਿੱਚ ਪੂਰੇ ਪੰਨੇ ਦਾ ਇਸ਼ਤਿਹਾਰ, 7 ਮਹੀਨੇ ਬਨਾਮ 70 ਸਾਲ, ਕੀ ਕਹੋਗੇ ਸਾਡੇ ਦਿੱਤੇ ਟੈਕਸ ਦੀ ਦੁਰਵਰਤੋਂ ਉੱਤੇ? ਆ ਤਾਂ ਤੁਸੀਂ ਨਾ ਸਰਕਾਰ ਦੀ ਦੁੱਖ ਦੀ ਰਗ ਤੇ ਹੱਥ ਧਰਤਾ, ਫਿਰ ਕਹਿਣੇ ਆ ਜਿਹੜਾ ਆ ਕੋਈ ਕੀ ਹੋਇਆ ਜੇ ਇਸ਼ਤਿਹਾਰ ਦਿੰਦੇ ਆ, ਬਾਕੀ ਪਾਰਟੀਆਂ ਵੀ ਤਾਂ ਦਿੰਦੀਆਂ ਰਹੀਆਂ, ਬਾਕੀ ਸਰਕਾਰਾਂ ਵੀ ਤਾਂ ਸੱਤਾ ਚੜ ਕੇ ਆਹੀ ਕੰਮ ਕਰਦੀਆਂ ਰਹੀਆਂ, ਮੋਦੀ ਸਾਹਿਬ ਦੀ ਸਰਕਾਰ ਵੀ ਤਾਂ ਇਸ਼ਤਿਹਾਰ ਦਿੰਦੀ ਹੈ। ਪਰ ਮਸਲਾ ਇਹ ਹੈ ਨਾ ਕਿ ਜਦੋਂ ਤੁਸੀਂ ਬਦਲਾਅ ਦੀ ਗੱਲ ਕਰਦੇ ਕਰਦੇ ਉਸੇ ਲਈ ਤੇ ਤੁਰ ਪਾਓ, ਬਚਾ ਦੀ ਬੱਚਤ ਦੀ ਗੱਲ ਕਰਦੇ ਕਰਦੇ ਝੁੱਗਾ ਚੌੜ ਕਰਵਾਉਣ ਲੱਗ ਪਾਓ, ਤਾਂ ਫਿਰ ਭਾਈ ਕਿੰਤੂ ਪਰੰਤੂ ਤਾਂ ਹੋਣਗੇ। ਹੁਣ ਇਸ਼ਤਿਹਾਰਾਂ ਦੀ ਗੱਲ ਤੁਸੀਂ ਖੋਲ ਹੀ ਲਈ ਹੈ ਤਾਂ ਮੈਂ ਦੱਸ ਦਿੰਦਾ, ਮਾਣਿਕ ਗੋਇਲ ਜਿਹੜੇ ਆਰਟੀਆਈ ਐਕਟਿਵਿਸਟ ਨੇ, ਉਹਨਾਂ ਨੇ ਭੇਤ ਖੋਲਿਆ ਆਮ ਆਦਮੀ ਪਾਰਟੀ ਦੇ। ਔਰ ਦਿਲਚਸਪ ਗੱਲ ਪਤਾ ਕੀ ਹੈ, ਮਾਣਿਕ ਗੋਇਲ ਕਿਸੇ ਸਮੇਂ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਰਹੇ, ਆਮ ਆਦਮੀ ਪਾਰਟੀ ਦਾ ਹਿੱਸਾ ਰਹੇ, ਡਾਕਟਰ ਧਰਮਵੀਰ ਗਾਂਧੀ ਨਾਲ ਜੁੜੇ ਰਹੇ ਉਸ ਦੌਰ 'ਚ ਜਦੋਂ ਉਹ ਸਾਂਸਦ ਹੋਇਆ ਕਰਦੇ ਸੀ, ਤੇ ਅੱਜ ਉਹੀ ਭੇਤ ਖੋਲ ਰਹੇ ਆ। ਔਰ ਮਾਣਿਕ ਗੋਇਲ ਹੋਰਾਂ ਨੇ ਇਹ ਭੇਤ ਖੋਲਿਆ ਕਿ ਜਿਹੜੇ ਆ ਪਿਛਲੇ ਦਿਨਾਂ ਦਾ ਜੇ ਆਪਾਂ ਗੱਲ ਕਰ ਲਈਏ, ਉਸ ਸਮੇਂ ਜਦੋਂ ਅਜੇ ਭਗਵੰਤ ਮਾਨ ਨੇ ਸਹੁੰ ਚੁੱਕੀ ਸੀਗੀ, ਸਹੁੰ ਚੁੱਕਣ ਵਾਲੇ ਸਮਾਗਮ ਦੀ, ਜਿਹਦੇ ਤੇ ਮੈਂ ਵੀ ਉਦੋਂ ਇਹ ਗੱਲ ਕਹੀ ਸੀਗੀ ਕਿ ਜੇ ਸਹੁੰ ਚੁੱਕ ਸਮਾਗਮ ਦੇ ਉੱਤੇ 2 ਕਰੋੜ ਰੁਪਇਆ ਖਰਚ ਕੇ ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਲੋਕਾਂ ਨੂੰ ਚੇਤੇ ਕਰਵਾਤਾ ਨਾ ਤੁਸੀਂ, ਤਾਂ ਚੰਗੀ ਗੱਲ ਹੈ, ਉਹ ਬੜੇ ਸਸਤੇ 'ਚ ਹੋਇਆ। ਤੁਹਾਨੂੰ ਹੈਰਾਨੀ ਹੋਏਗੀ ਕਿ ਮੁੱਖ ਮੰਤਰੀ ਦੇ ਸਹੁੰ ਚੁੱਕ ਸਮਾਗਮ ਲਈ ਜਿਹੜੀ ਪ੍ਰਿੰਟ ਤੇ ਇਲੈਕਟ੍ਰੋਨਿਕ ਮੀਡੀਆ ਨੂੰ ਵਿਗਿਆਪਨ ਦਿੱਤੇ ਗਏ ਨਾ, ਉਹ ਤਕਰੀਬਨ 6 ਕਰੋੜ ਦੇ ਸੀਗੇ। 2 ਕਰੋੜ ਰੁਪਇਆ ਉਸ ਸਮਾਗਮ ਦੇ ਉੱਤੇ ਖਰਚ ਕੀਤਾ ਗਿਆ, 2 ਕਰੋੜ ਬਾਕੀ ਨਿੱਕੜ ਸੁੱਕੜ ਤੇ ਖਰਚ ਕੀਤਾ ਗਿਆ, ਮਤਲਬ ਇਹ 10 ਕਰੋੜ ਦੇ ਵਿੱਚ ਪਿਆ ਆ ਸਹੁੰ ਚੁੱਕ ਸਮਾਗਮ ਭਗਵੰਤ ਮਾਨ ਦਾ। ਤੇ ਮੈਨੂੰ ਲੱਗਦਾ ਕਿ ਹੁਣ ਤੱਕ ਦੇ ਪੰਜਾਬ ਦੇ ਮੁੱਖ ਮੰਤਰੀਆਂ ਨੇ ਜਿੰਨਿਆਂ ਨੇ ਵੀ ਸਹੁੰ ਚੁੱਕੀ ਹੈ, ਇਹ ਸਭ ਤੋਂ ਮਹਿੰਗਾ ਸਹੁੰ ਚੁੱਕ ਸਮਾਗਮ ਪਿਆ ਆ 10 ਕਰੋੜ ਦੇ ਵਿੱਚ। ਵਿਗਿਆਪਨਾਂ ਦਾ ਆ ਹਾਲ ਆ। ਤੇ ਜਦੋਂ ਵਿਗਿਆਪਨਾਂ ਦੀ ਗੱਲ ਅੱਗੇ ਤੋਰਦੇ ਹਾਂ, ਤੇ ਪਿਛਲੇ ਦਿਨਾਂ ਦੇ ਵਿੱਚ 20 ਤੋਂ ਲੈ ਕੇ 25 ਕਰੋੜ ਰੁਪਇਆ ਜਿਹੜਾ ਕਿਹੜੇ ਵਿਗਿਆਪਨ ਤੇ ਖਰਚ ਕੀਤਾ ਗਿਆ, ਐਂਟੀ ਕਰਪਸ਼ਨ ਹੈਲਪਲਾਈਨ ਨੰਬਰ ਦੇ ਉੱਤੇ।
ਤੇ ਇਹਦੇ ਵਿੱਚ 80% ਵਿਗਿਆਪਨ ਪਤਾ ਕਿੱਥੇ ਗਿਆ, ਗੁਜਰਾਤ ਦੇ ਵਿੱਚ, ਹਿਮਾਚਲ ਦੇ ਵਿੱਚ। ਹੁਣ ਪੰਜਾਬ ਦਾ ਐਂਟੀ ਕਰਪਸ਼ਨ ਹੈਲਪਲਾਈਨ ਨੰਬਰ, ਤੁਸੀਂ ਪੰਜਾਬ 'ਚ ਵਿਗਿਆਪਨ ਦਾ ਉਹ ਤਾਂ ਵਾਜਬ ਬਣਦਾ ਹੈ ਕਿਉਂਕਿ ਪੰਜਾਬ ਦੇ ਲੋਕਾਂ 'ਚ ਜਾਗਰੂਕਤਾ ਫੈਲਾਉਣੀ, ਮੈਨੂੰ ਲੱਗਦਾ ਕਿ ਇਦਾਂ ਦੀਆਂ ਚੀਜ਼ਾਂ ਦੇ ਵਿਗਿਆਪਨ ਤਾਂ ਹੋਣੇ ਚਾਹੀਦੇ ਆ ਉਹਦੇ ਤੇ। ਕਿੰਤੂ ਪਰੰਤੂ ਕਿਉਂ ਕਰਨਾ, ਕਿਉਂਕਿ ਲੋਕਾਂ ਨੂੰ ਦੱਸੋਗੇ ਕਿ ਭਾਈ ਇਦਾਂ ਤੁਸੀਂ ਕਰਪਸ਼ਨ ਨੂੰ ਖਤਮ ਕਰ ਸਕਦੇ ਹੋ ਤਾਂ ਲੋਕ ਜਾਗਰੂਕ ਹੋਣਗੇ। ਇਹ ਸਗਾਂ ਤੇ ਮੈਨੂੰ ਲੱਗਦਾ ਕਿ ਹੱਕ ਬਣਦਾ ਸਰਕਾਰਾਂ ਦਾ। ਪਰ ਪੰਜਾਬ ਦੇ ਐਂਟੀ ਕਰਪਸ਼ਨ ਹੈਲਪਲਾਈਨ ਨੰਬਰ ਦਾ ਗੁਜਰਾਤ 'ਚ ਕੀ ਲੈਣਾ ਦੇਣਾ, ਹਿਮਾਚਲ 'ਚ ਕੀ ਲੈਣਾ ਦੇਣਾ, ਉਹਨਾਂ ਨੇ ਤਾਂ ਕੋਈ ਸ਼ਿਕਾਇਤ ਨਹੀਂ ਕਰਨੀ ਨਾ ਪੰਜਾਬ ਦੇ ਹੈਲਪਲਾਈਨ ਨੰਬਰ ਦੇ ਉੱਤੇ, ਉਹਨਾਂ ਦਾ ਤਾਂ ਕੋਈ ਲੈਣਾ। ਪਰ 80% ਖਰਚਾ ਉੱਥੇ ਕੀਤਾ ਗਿਆ ਔਰ ਇਹਨਾਂ ਚੋਣਾਂ ਦੇ ਵਿੱਚ ਪੈਸਾ ਪੰਜਾਬ ਦਾ ਦੀਪਿਕਾ ਜੀ, ਸਕੂਲ ਦਿੱਲੀ ਦੇ, ਵਿਗਿਆਪਨ ਗੁਜਰਾਤ ਦੇ ਵਿੱਚ। ਦਿੱਲੀ ਦੇ ਸਕੂਲਾਂ ਦਾ ਗੁਣਗਾਨ ਪੰਜਾਬ ਦੇ ਪੈਸਿਆਂ ਦੇ ਨਾਲ ਗੁਜਰਾਤ 'ਚ ਕੀਤਾ ਜਾ ਰਿਹਾ, ਮਤਲਬ ਕਹਿ ਲਓ ਕਿ ਕਿਸੇ ਪਾਸੇ ਦਾ ਕਿਸੇ ਪਾਸੇ ਨੂੰ ਕੰਮ ਕੀਤਾ ਜਾ ਰਿਹਾ। ਹੁਣ ਇਹਦੇ ਤੋਂ ਇਲਾਵਾ ਥੋੜ੍ਹਾ ਜਿਹਾ ਗੱਲ ਜੇ ਆਪਾਂ ਕਰ ਲਈਏ, ਆ ਪਿਛਲੇ ਦਿਨੀ ਜਿਹੜੀ ਸਿੱਧੀ ਬਿਜਾਈ ਝੋਨੇ ਦੀ ਉਹਨੂੰ ਲੈ ਕੇ ਗੱਲ ਕੀਤੀ ਗਈ, ਤੁਹਾਨੂੰ ਹੈਰਾਨੀ ਹੋਏਗੀ। ਮਾਣਿਕ ਗੋਇਲ ਦੀ RTI ਦੀ ਜਾਣਕਾਰੀ ਇਹ ਕਹਿੰਦੀ ਹੈ ਕਿ 5 ਤੋਂ ਲੈ ਕੇ 10 ਲੱਖ ਦੇ ਜਿਹੜੇ ਫਲੈਕਸ ਬੋਰਡ ਹੁੰਦੇ ਆ ਨਾ, ਉਹ ਹਰ ਜ਼ਿਲ੍ਹੇ ਦੇ ਵਿੱਚ ਲਾਏ ਗਏ। ਹਰ ਜ਼ਿਲ੍ਹੇ ਦੇ ਵਿੱਚ 5 ਤੋਂ ਲੈ ਕੇ 10 ਲੱਖ ਰੁਪਏ ਤੱਕ ਦੇ ਫਲੈਕਸ ਬੋਰਡ ਲਾਏ ਗਏ। 4 ਕਰੋੜ ਦੇ ਵੱਖ ਵੱਖ ਅਖਬਾਰਾਂ ਦੇ ਵਿੱਚ ਫੁੱਲ ਪੇਜ ਦੇ ਇਸ਼ਤਿਹਾਰ ਦਿੱਤੇ ਗਏ। ਤਕਰੀਬਨ ਜੇ ਆਪਾਂ ਇਹਦੇ ਤੇ ਗੱਲ ਕਰ ਲਈਏ, 52 ਤੋਂ 53 ਕਰੋੜ ਰੁਪਇਆ ਖਰਚ ਕੀਤਾ ਗਿਆ ਇਹਨਾਂ ਇਸ਼ਤਿਹਾਰਾਂ ਦੇ ਉੱਤੇ। ਤੇ ਜਿਹੜੇ ਸਿੱਧੀ ਬਿਜਾਈ ਕਰਨ ਵਾਲੇ ਕਿਸਾਨ ਨੂੰ 1500 ਰੁਪਇਆ ਪ੍ਰਤੀ ਏਕੜ ਦੇਣਾ ਸੀ, ਉਹ ਅਜੇ ਤੱਕ ਕਿਸੇ ਨੂੰ ਮਿਲਿਆ ਨਹੀਂ। ਹੁਣ ਇਹਦੇ ਤੋਂ ਇਲਾਵਾ ਇੱਕ ਹੋਰ ਚਰਚਾ ਚੱਲ ਪਈ ਆ, ਖਬਰ ਇਹ ਵੀ ਆ ਦੀਪਿਕਾ ਜੀ ਅੰਦਰ ਦੀ, ਕਿ ਇੱਕ ਟੀਮ ਹੈ ਇਹਨਾਂ ਦੀ, ਉਹ ਟੀਮ ਜਿਹਦਾ ਕਿਸੇ ਨੂੰ ਪਤਾ ਹੀ ਨਹੀਂ ਹੈ, ਇੱਥੋਂ ਤੱਕ ਕਿ ਸੂਚਨਾ ਤੇ ਸੰਪਰਕ ਵਿਭਾਗ ਜਿਹੜਾ ਉਹਨੂੰ ਵੀ ਬਹੁਤਿਆਂ ਨੂੰ ਨਹੀਂ ਪਤਾ। ਇੱਕ ਲਿਸਟ ਜਾਂਦੀ ਆ ਹਾਜ਼ਰੀਆਂ ਦੀ ਕਿ ਆਹ ਬੰਦੇ ਆ ਗਏ ਚਲੇ ਗਏ, ਆ ਗਏ ਚਲੇ ਗਏ, ਕਿੱਥੇ ਬਹਿੰਦੇ ਆ, ਕਿੱਦਾਂ ਕੰਮ ਕਰਦੇ ਆ, ਕਿੰਨੇ ਘੰਟੇ ਕੰਮ ਕਰਦੇ ਆ, ਕੋਈ ਪਤਾ ਨਹੀਂ। ਉਹਨਾਂ ਦੀਆਂ ਤਨਖਾਹਾਂ ਲੱਖ ਲੱਖ ਰੁਪਇਆ ਜਿਹੜੀਆਂ ਉਹਨਾਂ ਦੇ ਖਾਤਿਆਂ 'ਚ ਪੈਂਦੀਆਂ। ਬੰਦੇ ਹੈਗੇ ਦਿੱਲੀ ਦੇ, ਕੁਝ ਪੰਜਾਬ ਦੇ ਵੀ ਹੈਗੇ, ਪੰਨ ਮੀਡੀਆ ਦੇ ਵਿੱਚ ਕੁਝ ਏਦਾਂ ਦੇ ਨਾਮ, ਕੁਝ ਏਦਾਂ ਦੇ ਚਿਹਰੇ ਹੈਗੇ ਜਿਹੜੇ ਨਜ਼ਰ ਹੀ ਨਹੀਂ ਆਏ ਕਦੀ, ਪਰ ਤਨਖਾਹਾਂ ਉਹਨਾਂ ਦੀਆਂ ਜਾ ਰਹੀਆਂ ਨੇ। ਇਹ ਵੀ ਤਾਂ ਲੋਕਾਂ ਦੇ ਟੈਕਸ ਦਾ ਪੈਸਾ ਹੀ ਜਾ ਰਿਹਾ ਨਾ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ। ਤੇ ਉਹਨਾਂ ਦੀ ਸਕੀਮ ਕੀ ਹੈ ਕਿ ਪੇਜ ਫੁੱਲ ਫੁੱਲ ਪੇਜ ਬਣ ਕੇ ਆਉਂਦੇ। ਪਹਿਲਾਂ ਤਾਂ ਆਪਾਂ ਚੋਰੀ ਫੜ ਲੈਂਦੇ ਸੀ ਨਾ ਸਰਕਾਰ ਦੀ, ਕਿ ਉਹ ਖਬਰਾਂ ਲੱਗੀਆਂ ਹੁੰਦੀਆਂ ਇੱਕ ਪੇਜ ਤੇ, ਉਹਨਾਂ ਖਬਰਾਂ ਦੇ ਵਿੱਚ ਸਿਰਫ ਸਰਕਾਰ ਦੀ ਪ੍ਰਸ਼ੰਸਾ ਕੀਤੀ ਹੁੰਦੀ ਹੈ ਤੇ ਉਹਦੇ ਥੱਲੇ ਨਿੱਕਾ ਜਿਹਾ ਕਰਕੇ ਲਿਖਿਆ ਹੁੰਦਾ ਐਡਵਰਟੋਰੀਅਲ, ਮਤਲਬ ਵਿਗਿਆਪਨ, ਵਿਗਿਆਪਨ ਦੇ ਤੌਰ ਦੀਆਂ ਖਬਰਾਂ। ਹੁਣ ਇਹ ਕਿਹਾ ਗਿਆ ਇਸ ਸਰਕਾਰ ਵੱਲੋਂ ਅਖਬਾਰਾਂ ਵਾਲਿਆਂ ਨੂੰ ਕਿ ਭਾਈ ਠੀਕ ਹੈ, ਵਿਗਿਆਪਨ ਤਾਂ ਤੁਹਾਨੂੰ ਆਉਣਗੇ, ਪਰ ਇਦਾਂ ਕਰੋ, ਇੱਕ ਤਾਂ ਉਹਨਾਂ ਖਬਰਾਂ ਦੇ ਵਿੱਚ ਆਪਣੇ ਰਿਪੋਰਟਰਾਂ ਦੇ ਨਾਮ ਪਾਓ, ਦੂਜਾ ਉਹਨਾਂ ਦੇ ਥੱਲੇ ਐਡਵਰਟੋਰੀਅਲ ਜਿਹੜਾ ਲਿਖਦੇ ਆ ਨਾ ਉਹ ਵੀ ਨਾ ਲਿਖੋ, ਤਾਂ ਕਿ ਲੋਕਾਂ ਨੂੰ ਪਤਾ ਹੀ ਨਾ ਲੱਗੇ ਕਿ ਇਹ ਵਿਗਿਆਪਨ ਆ ਜਾਂ ਸੱਚੀ ਮੁੱਚੀ ਦੀਆਂ ਖਬਰਾਂ। ਔਰ ਇਹ ਵੀ ਚਰਚਾ ਆ ਕਿ ਉਹ ਪੂਰੇ ਦਾ ਪੂਰਾ ਪੇਜ ਡਿਜ਼ਾਈਨ ਕਰਕੇ ਦਿੱਤਾ ਜਾਂਦਾ ਹੈ ਉਹਨਾਂ ਲੋਕਾਂ ਦੇ ਵੱਲੋਂ ਜਿਹਨਾਂ ਦੇ ਖਾਤਿਆਂ 'ਚ ਪੈਸੇ ਤਾਂ ਜਾਂਦੇ ਆ ਪਰ ਉਹ ਨਜ਼ਰ ਕਿਤੇ ਨਹੀਂ ਆਉਂਦੇ ਕਿ ਬਹਿੰਦੇ ਕਿੱਥੇ ਆ। ਇਹ ਸਾਰਾ ਕੁਝ, ਔਰ ਤੁਹਾਨੂੰ ਹੈਰਾਨੀ ਹੋਏਗੀ ਕਿ ਲਗਭਗ ਐਵਰੇਜ ਆਪਾਂ ਪਹਿਲਾਂ ਵੀ ਦੱਸਿਆ ਸੀ 2 ਕਰੋੜ ਰੁਪਇਆ ਰੋਜ਼ ਦੀ ਐਵਰੇਜ ਆ, ਅੱਜ ਫਿਰ ਵਿਗਿਆਪਨ ਲੱਗਾ ਹੋਇਆ ਫੁੱਲ ਪੇਜ ਦਾ ਅਖਬਾਰਾਂ ਦੇ ਵਿੱਚ ਕਿ 7 ਮਹੀਨੇ ਬਨਾਮ 70 ਸਾਲ, ਜਿਹਦੇ ਵਿੱਚ ਪਰਾਲੀ ਵਾਲਾ ਮੁੱਦਾ ਵੀ ਹੈਗਾ, ਕੁਝ ਹੋਰ ਮੁੱਦੇ ਵੀ ਹੈਗੇ, ਉਹ ਤਮਾਮ ਚੀਜ਼ਾਂ ਉਹਦੇ ਵਿੱਚ ਦਿੱਤੀਆਂ ਨੇ। ਤੇ ਕਿਤੇ ਉਹ ਜਿੱਦਾਂ ਕਹਿੰਦੇ ਹੁੰਦੇ ਸੀ ਨਾ ਕਿ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਕਹਿੰਦੇ ਸੀ ਐਲਾਨਵੰਤ, ਉਹ ਕੁਝ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀਗੇ ਕਿ ਇਹ ਐਲਾਨ ਕਰਦੇ ਨੇ, ਐਲਾਨ ਜੀਤ ਉਹਦਾ ਨਾਮ ਰੱਖਿਆ ਸੀਗਾ ਚਰਨਜੀਤ ਸਿੰਘ ਚੰਨੀ ਦਾ। ਇੱਧਰ ਭਗਵੰਤ ਮਾਨ ਲਈ ਕਿਤੇ ਵਿਗਿਆਪਨ ਦੇ ਨਾਲ ਜੋੜ ਕੇ ਨਾਮ ਨਾ ਦੇ ਦਿੱਤਾ ਜਾਵੇ ਇਹਨਾਂ ਨੂੰ, ਕਿਉਂਕਿ ਬਹੁਤਾ ਵਿਗਿਆਪਨਾਂ 'ਚ ਜਿਉਂਦੀ ਹੈ ਇਹ ਸਰਕਾਰ। ਤੇ ਜੇ ਵਿਗਿਆਪਨ ਹੀ ਦਿੰਦੀ ਰਹੀ, ਇੱਕ ਪਾਸੇ ਉਹ ਕਹਿੰਦੇ ਜੀ ਅਸੀਂ ਚਾਹ ਪਾਣੀ ਨਹੀਂ ਪਿਲਾਉਣਾ CM ਆਫਿਸ ਦੇ ਵਿੱਚ, ਪਕੌੜੇ ਪਨੀਰ ਦੇ ਨਹੀਂ ਹੋਣਗੇ ਉੱਥੇ, ਸਮੋਸੇ ਨਹੀਂ ਹੋਣਗੇ, ਆਹ ਨਹੀਂ ਹੋਏਗਾ, ਬੇਸਣ ਨਹੀਂ ਹੋਏਗਾ, ਕਿਉਂਕਿ ਖਰਚਾ ਬਹੁਤ ਹੁੰਦਾ। ਉਹ ਭਾਈ ਚਾਹ ਪਾਣੀ 'ਤੇ ਕਿੰਨਾ ਕੁ ਖਰਚਾ ਹੁੰਦਾ ਹੋਏਗਾ, ਕਿਤੇ 2-2, 4-4 ਲੱਖ ਰੁਪਇਆ ਤਾਂ ਨਹੀਂ ਖਰਚਾ ਆਉਂਦਾ ਰੋਜ਼ ਦਾ ਸਿਰਫ ਚਾਹ ਪਾਣੀ 'ਤੇ, ਉਹ ਬਚਾਉਣਾ ਆ, ਪਰ ਆ 2 ਕਰੋੜ ਰੁਪਇਆ ਰੋਜ਼ ਦਾ ਵਿਗਿਆਪਨਾਂ 'ਤੇ ਜ਼ਰੂਰ ਲਾਉਣਾ। 700 ਕਰੋੜ ਦਾ ਕਹਿੰਦੇ ਬਜਟ ਤਕਰੀਬਨ ਸਾਲ ਕੁ ਦਾ ਰੱਖੀ ਬੈਠੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਤੇ ਫਿਰ ਵਿਗਿਆਪਨਾਂ 'ਚ ਜੀਣਾ ਸਰਕਾਰ ਨੇ ਜਾਂ ਸੱਚੀਓ ਕੰਮ ਕਰਨਾ, ਇਹ ਹੁਣ ਤੈਅ ਭਗਵੰਤ ਮਾਨ ਹੋਰਾਂ ਨੂੰ ਕਰਨਾ ਪਏਗਾ, ਕਿਉਂਕਿ ਇਹਨਾਂ ਗੱਲਾਂ ਨੂੰ ਲੈ ਕੇ ਹੁਣ ਕਿੰਤੂ ਪਰੰਤੂ ਦੀਪਿਕਾ ਜੀ ਬਹੁਤ ਉੱਠਣ ਲੱਗ ਪਿਆ।
जी बिल्कुल। और जसवीर जी ये गल आप भाजपा की करांगे और गुजरात हिमाचल दे विच जो चोणां ने खास तौर पर गुजरात की जेकर गल की जाए तो किवें जितेगी चोण? दीपिका जी बड़ा दिलचस्प सवाल है। किथे तां चर्चा चलती सी भाजपा औखी होई पई है, गुजरात दे विच आम आदमी पार्टी ने जाके भाजपा नूं फसा दिता है। प्रधानमंत्री कहिंदे जी कांग्रेस तों वी बच के रहो क्योंकि अंदर खाते यह भी काम करती पई है, पर हकीकत पता की है? वह कहिंदे ने कि पैसा बोलता है। जदों गल पैसे दी आउंदी है तो इंज लगदा कि लै ये गुजरात की चोण जितना तो भारतीय जनता पार्टी लई खब्बे हथ की खेड आ, यह कोई बहुता औखा है नहीं है। हुण क्यों खब्बे हथ की खेड आ? गुजरात ही तो धुरा बनिया पिया भारत की सियासत का। जदों तुसी देश दे विच टॉप दे रईस कारपोरेटा की गल करोगे, टॉप दे रईस कारपोरेटा की मान लो तुसी 100 कढ लै जी, आ टॉप दे कारपोरेट ने, 100 दे विचों तुहानू 90 गुजरात दे मिलणगे। जे तुसी ये कटने है कि टॉप दे सब तो ज्यादा अमीर जिहड़े मुल्क दे 10 बंदे कढणे आ ते 10 दे विचों 8 तुहानू गुजरात दे मिलणे आ। ते फिर जदों गुजरात दे विच चोणां होणगीआं ओह टॉप दे रईस जिन्हां नूं इस गल का पता आ, जिहड़े कारपोरेट घराणिआं नूं इह पता कि हुण मोदी सरकार दा एक पैटर्न बन चुका आ कि किद्दां सरकारी प्रॉपर्टी वेचणी आ कारपोरेट घराणिआं नूं, किद्दां पोर्ट वेचणे आ, किद्दां एयरपोर्ट वेचणे आ, किद्दां तेल वेचणे आ, किद्दां रेल वेचणी आ, किद्दां खेड दे मैदान वेचणे आ, ते फिर भड़क नूं साडा वी दा लग सकदा, ते फिर उह किधरले पासे देणगे पैसा, फंडिंग किहदे लई करनगे? क्योंकि अज दे दौर दे विच दीपिका जी तुसी खाली हथ चोण नहीं लड़ सकते। वह दौर नहीं है कि तुसी सिर्फ कल्ला लोगों नूं अपील करो तो लोग वोट पा देणगे तुहाडी बिना गल, कोई पैसे वाली सुनिया वह सीधी तुहानूं वोट पा देणगे। क्योंकि जदों आपां 2014 की गल करते हैं, 2014 दे विच जे फंडिंग की गल कर लीए, फंडिंग दे मामले दे विच 2014 तो पहला जिहड़ा 13-14 तो पहला 12-13 की गल कर लीए, सो साल 2012-13 दे विच कारपोरेट फंडिंग सी 98 जिहड़े करोड़ दी। उदू बाद 13-14 दे विच जदों मनमोहन सरकार अजे सी उदों 220 करोड़ रुपए की कारपोरेट फंडिंग की, जिद्दां ही मोदी सरकार आउंदी है डबल हो जाती है। 14-15 दे विच कारपोरेट फंडिंग जिहड़ी पार्टियां दी उह 590 करोड़ हो जाती है दीपिका जी, और वह 590 करोड़ की फंडिंग जिहड़ी आ उह 18-19 दे विच जदों 19 दीआं चोणां आउणीआं सीगीआं 1000 करोड़ कारपोरेट फंडिंग हो जाती। तो इस फंडिंग दे विचों तुसीं लेखा जोखा जदों करोगे ना ADR दीआं रिपोर्टां देखोगे, 80% फंड जिहड़े आ उह भारतीय जनता पार्टी नूं गया, एक गल किसी तो लुकी छिपी नहीं हुई। तो हुण एक नवीं स्कीम जिहड़ी आ उह चलदी पई है गुजरात दे विच। आ पिछले दिनां तों अमित शाह होरी कुछ कारपोरेटरां दे नाल मीटिंगां कर रहे, हुण उहनां मीटिंगां दे विच इह तां होएगा नहीं कि तुहाडे लई आह नवीं स्कीम लिया रहे हां, आह कर रहे हां, उह कर रहे हां, इदां दीआं गल्लां तां हो रहीआं नहीं रहीआं। इह कहा जा रहा कि हुण इह स्कीम लाई जा रही है, संभावना आ कि उहनां कारपोरेटरां नूं इह कहा जा रहा कि ना फंडिंग तुसीं करनी आम आदमी पार्टी लई, ना फंडिंग करनी तुसी कांग्रेस लई, फंडिंग करनी है साढ़े लिए। क्यों? क्योंकि आ पिछे जाया जदों सूरत दे विच कपड़ा व्यापारियों ने एक वड्डा प्रदर्शन किया सी मोदी सरकार के खिलाफ GST नूं लैके, काफ़ी नाराजगी नज़र आई सी, ते हुण उन्हां नूं भी संकेत देता कि दसो भाई काम किद्दां करना आ, तुसी कपड़ा गुजरात च बनाउणा, जे इहदे तों गांह मार्केट लभणी आ तुसी मुंबई दी, तो मुंबई च उत्थे महाराष्ट्र च सरकार कहदी है साडी सरकार आ, जे तुसीं इंटरनेशनल पद्धर ते व्यापार करना ते केंद्र च कीड़ी सरकार आ मोदी सरकार, ते फिर तुहानूं सहयोग किहनूं देना पएगा? भारतीय जनता पार्टी नूं। और इस बार चर्चा यह है कि लगभग गुजरात दीआं कल्लीआं चोणां दे उत्ते, कल्लीआं गुजरात दीआं चोणां ते एक अंदाजा लाया जा रहा कि 20,000 करोड़ रुपया खर्च आउणा आ। की कांग्रेस दे कोल एडी वित्त है कि पैसा इन्ना खर्च सके? कि आम आदमी पार्टी इन्ना पैसा खर्चेगी? बहुत चर्चा चलती पंजाब तो पैसा खर्चा जा रहा, पर पंजाब की हालत इदां दी हैगी है कि इन्ना पैसा उत्थे जाके खर्च किया जाए? तो जे 20,000 करोड़ रुपया खर्च होना फंडिंग के तौर पर ही आप कह लिए खर्च होना, तो फिर वह पैसा किहदे कोल होएगा? भारतीय जनता पार्टी को। सब तो अमीर पार्टी है इस वेले भारतीय जनता पार्टी, पौश इलाकों दे दफ्तर ने, 5-स्टार होटल वर्गा दा दफ्तर दिल्ली च बनया होया,
ਇਦਾਂ ਦਾ ਮੈਨੂੰ ਲੱਗਦਾ ਏਸ਼ੀਆ 'ਚ ਕਿਤੇ ਕਿਸੇ ਵੱਡੀ ਪਾਰਟੀ ਦਾ ਦਫ਼ਤਰ ਜਿਹੜਾ ਉਹ ਨਹੀਂ ਹੋਣਾ ਜਿੱਦਾਂ ਦਾ ਦਫ਼ਤਰ ਭਾਜਪਾ ਦਾ ਬਣਿਆ ਹੋਇਆ। ਇਹਨਾਂ ਹਾਲਾਤਾਂ ਦੇ ਵਿੱਚ ਲੱਗਦਾ ਕਿ ਗੁਜਰਾਤ ਜਿੱਤਣਾ ਬੜਾ ਸੁਖਾਲਾ ਹੋਏਗਾ ਭਾਜਪਾ ਲਈ। ਇੱਕ ਇਹਦਾ ਨੁਕਤਾ ਹੋ ਰਿਹਾ, ਭਾਜਪਾ ਲਈ ਬੜਾ ਸੌਖਾ ਹੈ ਇਹਨਾਂ ਚੋਣਾਂ ਨੂੰ ਜਿੱਤਣਾ ਗੁਜਰਾਤ ਦੇ ਵਿੱਚ ਆਮ ਆਦਮੀ ਪਾਰਟੀ ਦੀ ਆਮਦ ਦਾ ਕਰਕੇ। ਹੁਣ ਆਪਾਂ ਤਾਂ ਕਹਿੰਦੇ ਹਾਂ ਕਿ ਆਮ ਆਦਮੀ ਪਾਰਟੀ ਨੇ ਟੈਨਸ਼ਨ ਵਧਾਈ ਹੈ ਭਾਜਪਾ ਦੀ, ਭਾਜਪਾ ਕਹਿੰਦੀ ਸਾਡੇ ਲਈ ਸੌਖਾ ਕਰਤਾ ਆਮ ਆਦਮੀ ਪਾਰਟੀ ਨੇ ਕੰਮ। ਕਿਵੇਂ? ਭਾਜਪਾ ਨੇ ਤਿੰਨ ਕੈਟੇਗਰੀ 'ਚ 182 ਸੀਟਾਂ ਨੂੰ ਵੰਡਿਆ ਹੋਇਆ। ਇਹ ਕੈਟੇਗਰੀ ਉਹ ਆ ਜਿੱਥੇ ਭਾਜਪਾ ਨੂੰ ਲੱਗਦਾ ਆ ਕਿ ਭਾਈ ਇਹ ਤਾਂ ਸਾਡੇ ਹੱਕ ਦੇ ਵਿੱਚ ਸੀਟਾਂ ਹੈਗੀਆਂ ਆ, ਇਹਨਾਂ ਦੇ ਉੱਤੇ ਬਹੁਤੀ ਟੈਨਸ਼ਨ ਲੈਣ ਦੀ ਲੋੜ ਨਹੀਂ ਆ। ਬੀ ਕੈਟੇਗਰੀ ਦੀਆਂ ਉਹ ਸੀਟਾਂ ਨੇ ਜਿੱਥੇ 5 ਤੋਂ ਲੈ ਕੇ 10,000 ਤੱਕ ਦੇ ਫਰਕ ਨਾਲ ਚੋਣ ਹਾਰੀ ਆ ਪਿਛਲੀ ਵਾਰੀ ਭਾਜਪਾ। ਜਿਹੜਾ ਉਹਨਾਂ ਨੂੰ ਲੱਗਦਾ ਕਿ ਜਰਾ ਮਿਹਨਤ ਕੀਤੀ ਜਾਵੇ ਨਾ ਤੇ ਇਹ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ। ਇਹ ਤਕਰੀਬਨ ਤਕਰੀਬਨ ਕਿਹਾ ਜਾ ਰਿਹਾ ਕਿ 25 ਦੇ ਕਰੀਬ ਸੀਟਾਂ ਹੈਗੀਆਂ ਨੇ। ਫਿਰ ਕੁਝ ਸੀਟਾਂ ਸੀ ਕੈਟੇਗਰੀ ਦੀਆਂ ਨੇ ਜਿੱਥੇ ਲਗਭਗ 50,000 ਕੁ ਦਾ ਫਰਕ ਰਿਹਾ ਆ, 5,000 ਤੋਂ ਲੈ ਕੇ 50,000 ਤੱਕ ਦਾ ਫਰਕ ਜਿਹੜਾ ਉੱਥੇ ਗਿਣਿਆ ਗਿਆ। ਇਹ ਸੀ ਕੈਟੇਗਰੀ ਦੀਆਂ 64 ਸੀਟਾਂ ਨੇ ਔਰ ਇਹਨਾਂ ਸਾਰੀਆਂ ਸੀਟਾਂ ਦੇ ਵਿੱਚੋਂ 34 ਸੀਟਾਂ ਦੀਪਿਕਾ ਜੀ ਇਦਾਂ ਦੀਆਂ ਮਾਰਕ ਕੀਤੀਆਂ ਹੋਈਆਂ ਨੇ ਭਾਜਪਾ ਨੇ ਕਿ ਜਿੱਥੇ ਪਿਛਲੀ ਵਾਰੀ ਥੋੜੇ ਵੋਟਾਂ ਦੇ ਫਰਕ ਨਾਲ ਭਾਜਪਾ ਹਾਰੀ ਸੀ, ਪਰ ਇਸ ਵਾਰ ਆਮ ਆਦਮੀ ਪਾਰਟੀ ਜੇ ਉੱਥੇ ਮਜ਼ਬੂਤ ਹੁੰਦੀ ਹੈ, ਐਂਟੀ ਇਨਕੰਬੈਂਸੀ ਦੀ ਵੋਟ ਉੱਥੇ ਵੰਡੀ ਜਾਏਗੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਫਾਇਦਾ ਕਿਹਨੂੰ ਹੋਏਗਾ? ਭਾਰਤੀ ਜਨਤਾ ਪਾਰਟੀ ਨੂੰ ਹੋਏਗਾ। ਔਰ ਇਹ ਸਾਫ਼ ਤੌਰ ਤੇ ਮੰਨੀ ਬੈਠੀ ਹੈ ਭਾਜਪਾ ਕਿ ਇਹਨਾਂ ਦਾਰੋ ਮਦਾਰਾਂ ਦੇ ਉੱਤੇ ਤੇ ਅਸੀਂ ਜਿੱਤ ਜਾਣੇ ਆ। ਬਾਕੀ ਜਦੀ ਪੈਸੇ ਦੀ ਖੇਡ ਆ, ਪੈਸੇ ਦੀ ਖੇਡ ਤਾਂ ਤੁਹਾਨੂੰ ਪਤਾ ਕਿ ਭਾਜਪਾ ਜਦੋਂ ਪੰਨਾ ਪ੍ਰਮੁੱਖ ਤੱਕ ਨੂੰ ਕੋਈ 1,000 2,000 5,000 10,000 ਪੇ ਕਰਦੀ ਆ ਤੇ ਫਿਰ ਉਹ ਬੰਦਾ ਕੰਮ ਉਨੀ ਸ਼ਿੱਦਤ ਨਾਲ ਕਿਉਂ ਨਾ ਕਰੇਗਾ, ਕਿਉਂਕਿ ਹਰ ਕੋਈ ਔਰ ਮੈਨੂੰ ਲੱਗਦਾ ਕਿ ਗੁਜਰਾਤ ਦੇ ਲੋਕ ਬੜੇ ਚੰਗੇ ਨਾਲ ਪੈਸੇ ਦਾ ਲੇਖਾ ਜੋਖਾ ਜੇ ਕਰਨਾ ਹੋਵੇ ਨਾ ਗੁਜਰਾਤ ਦੇ ਲੋਕਾਂ ਤੋਂ ਬਿਹਤਰ ਕੋਈ ਨਹੀਂ ਕਰ ਸਕਦਾ। ਸੋ ਹੁਣ ਉੱਥੇ ਲਗਭਗ ਜੇ ਆਹ ਦੋ ਨੁਕਤੇ ਦੇਖੇ ਜਾਣ ਤੇ ਮੰਨ ਕੇ ਚੱਲੋ ਕਿ ਭਾਰਤੀ ਜਨਤਾ ਪਾਰਟੀ ਸੱਤਾ ਦੇ ਵਿੱਚ ਆਏਗੀ ਆਏਗੀ, ਉਹਨੂੰ ਹਰਾ ਨਹੀਂ ਸਕਦਾ ਕੋਈ, ਪਰ ਪਤਾ ਕੁਝ ਨਹੀਂ ਹੁੰਦਾ। ਇਹ ਲੋਕ ਨੇ, ਲੋਕ ਕਦੋਂ ਹਵਾ ਦਾ ਰੁੱਖ ਬਦਲ ਦਿੰਦੇ ਆ ਭਰੋਸਾ ਕੋਈ ਨਹੀਂ, ਕਿਉਂਕਿ ਕੁਝ ਚਿੰਤਾਵਾਂ, ਕੁਝ ਚਿੰਤਾ ਦੀਆਂ ਲਕੀਰਾਂ ਜਿਹੜੀਆਂ ਸਾਨੂੰ ਨਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਮੱਥੇ ਤੇ ਨਜ਼ਰ ਆਉਂਦੀਆਂ ਨੇ ਅੱਜ ਕੱਲ੍ਹ ਚੋਣ ਪ੍ਰਚਾਰ ਦੇ ਦਰਮਿਆਨ, ਉਹ ਦੱਸਦੀਆਂ ਨੇ ਕਿ ਥੋੜਾ ਬਹੁਤਾ ਖੌਫ ਤਾਂ ਮੋਦੀ ਸਾਹਿਬ ਨੂੰ ਵੀ ਹੈਗਾ ਕਿ ਜੇ ਕਿਤੇ ਲੋਕ ਥੋੜਾ ਜਿਹਾ ਮਨ ਬਦਲ ਗਿਆ ਨਾ, ਸਾਡਾ ਇਹ ਪੈਂਤੜਾ ਨਾ ਚੱਲਿਆ, ਤੇ ਫਿਰ ਹੋ ਸਕਦਾ ਹੈ ਗੁਜਰਾਤ ਹਾਰੇ ਤੇ ਉਦੋਂ ਬਾਅਦ ਸੰਕੇਤ ਮਾੜਾ ਜਾਏਗਾ ਤੇ 24 ਦੀਆਂ ਚੋਣਾਂ ਦੇ ਵਿੱਚ ਸਾਨੂੰ ਸੱਤਾ ਹਾਸਲ ਕਰਨੀ ਔਖੀ ਹੋ ਜਾਏਗੀ। ਦੀਪਿਕਾ ਜੀ ਜੀ ਬਿਲਕੁਲ। ਔਰ ਜਸਵੀਰ ਜੀ, ਹੰਸਰਾਜ ਜੀ ਜਾਣਨਾ ਚਾਹੁੰਦੇ ਨੇ ਹਿਮਾਚਲ ਦੇ ਵਿੱਚ ਕਾਂਗਰਸ ਦੀ ਸਥਿਤੀ ਕਿਹੋ ਜਿਹੀ ਹੈ, ਕੋਈ ਮਜ਼ਬੂਤੀ ਨਜ਼ਰ ਆ ਰਹੀ ਹੈ ਹਿਮਾਚਲ ਦੇ ਵਿੱਚ ਕਾਂਗਰਸ ਦੀ? ਦੀਪਿਕਾ ਜੀ, ਕਾਂਗਰਸ ਤੇ ਭਾਜਪਾ ਆਮੋ ਸਾਹਮਣੇ ਨੇ ਉੱਥੇ ਉੱਥੇ ਆਮ ਆਦਮੀ ਪਾਰਟੀ ਆਪਣਾ ਉਨਾ ਪ੍ਰਭਾਵ ਬਣਾ ਨਹੀਂ ਪਾਈ, ਜਿਹਦਾ ਕਰਕੇ ਇਸ ਵੇਲੇ ਕਹਿ ਸਕਦੇ ਹਾਂ ਕਿ ਜਿਹੜੀ ਤਾਂ ਉੱਥੋਂ ਦੀ ਰਵਾਇਤ ਆ ਕਿ ਸੱਤਾ ਤਬਦੀਲ ਹੁੰਦੀ ਆ ਉੱਥੇ ਹਰ 5 ਸਾਲ ਬਾਅਦ, ਉਸ ਮੁਤਾਬਕ ਤਾਂ ਕਾਂਗਰਸ ਆਸ ਲਾਈ ਬੈਠੀ ਹੈ। ਤੇ ਜੇ ਮੁਕਾਬਲੇ ਦੀ ਗੱਲ ਕਰ ਲਈਏ, ਭਾਰਤੀ ਜਨਤਾ ਪਾਰਟੀ ਇਸ ਵਾਰ ਟਿੱਲ ਦਾ ਜ਼ੋਰ ਲਾ ਰਹੀ ਹੈ ਕਿ ਅਸੀਂ ਰਿਕਾਰਡ ਬ੍ਰੇਕ ਕਰਨਾ ਕਿ ਸੱਤਾ ਤਬਦੀਲ ਨਹੀਂ ਹੋਣ ਦੇਣੀ। ਆਮ ਆਦਮੀ ਪਾਰਟੀ ਨੂੰ ਥੋੜੀ ਹਵਾ ਉੱਥੇ ਦਿੱਤੀ ਜਾ ਰਹੀ ਹੈ ਭਾਜਪਾ ਦੇ ਵੱਲੋਂ, ਤਾਂ ਕਿ ਜੇ ਐਂਟੀ ਇਨਕੰਬੈਂਸੀ ਦੀ ਵੋਟ ਹੈਗੀ ਹੈ ਤੇ ਬਹੁਤੀਆਂ ਨਹੀਂ ਤੇ ਜਿੰਨੀਆਂ ਹੋ ਸਕੇ ਯਥਾ ਸੰਭਵ ਸੀਟਾਂ ਦੇ ਉੱਤੇ ਐਂਟੀ ਇਨਕੰਬੈਂਸੀ ਦੀ ਵੋਟ ਵੰਡੀ ਜਾਵੇ, ਜ਼ੋਰ ਦੱਬ ਕੇ ਲਾਇਆ ਜਾ ਰਿਹਾ। ਅਨੁਰਾਗ ਠਾਕੁਰ ਹੋਰਾਂ ਦੀ ਪੂਰੀ ਡਿਊਟੀ ਚੱਲਦੀ ਪਈ ਹੈ, ਪ੍ਰਧਾਨ ਮੰਤਰੀ ਚੋਣਾਂ ਦੇ ਐਲਾਨ ਤੋਂ ਇੱਕ ਦਿਨ ਪਹਿਲਾਂ ਉੱਥੇ ਰੈਲੀ ਕਰਕੇ ਗਿਆ, ਉਦੋਂ ਪਹਿਲਾਂ ਦੁਸਹਿਰੇ ਦੇ ਉੱਤੇ ਹੋ ਕੇ ਗਿਆ। ਸੋ ਟਿੱਲ ਦਾ ਜ਼ੋਰ ਲਾਇਆ ਜਾ ਰਿਹਾ, ਪਰ ਇੱਧਰ ਕਾਂਗਰਸ ਦੇ ਵਿੱਚ ਵੀ ਕਈਆਂ ਥਾਵਾਂ ਦੇ ਉੱਤੇ ਬਾਗੀ ਸੁਰਾਂ ਉੱਠੀਆਂ ਨੇ, ਭਾਜਪਾ ਦੇ ਵਿੱਚ ਵੀ ਬਾਗੀ ਸੁਰਾਂ ਉੱਠੀਆਂ ਨੇ, ਇਸ ਕਰਕੇ ਮੁਕਾਬਲਾ ਟੱਕਰਦਾ ਆ, ਹਵਾ ਦਾ ਰੁੱਖ ਕਿਸੇ ਪਾਸੇ ਨੂੰ ਵੀ ਹੋ ਸਕਦਾ ਆ ਹਿਮਾਚਲ ਪ੍ਰਦੇਸ਼ ਦੇ ਵਿੱਚ ਜੀ। ਬਿਲਕੁਲ। ਔਰ ਜਸਵੀਰ ਜੀ, ਕੁਲਵਿੰਦਰ ਸਿੰਘ ਔਰ ਭਗਵੰਤ ਸਿੰਘ ਜਾਨਣਾ ਚਾਹੁੰਦੇ ਨੇ ਰਿਸ਼ੀ ਸੁਨਕ ਦੇ ਬਾਰੇ ਜੋ ਵਿਵਾਦ ਛਿੜਿਆ ਹੈ। ਦੀਪਿਕਾ ਜੀ, ਮੈਨੂੰ ਲੱਗਦਾ ਹੈ ਕਿ ਬੜੀ ਅਜੀਬੋ ਗਰੀਬ ਜੀ ਸਥਿਤੀ ਹੈ। ਦੇਖੋ, ਕਿੱਥੇ ਤਾਂ ਇੱਕ ਪਾਸੇ ਉਸ ਮੁਲਕ ਨੇ ਰਿਸ਼ੀ ਸੁਨਕ ਨੂੰ ਜਿਹੜਾ ਉਹ ਪ੍ਰਧਾਨ ਮੰਤਰੀ ਬਣਾਤਾ ਹੈ ਔਰ ਆਪਣੇ ਆਪ ਦੇ ਵਿੱਚ ਪਹਿਲਾ ਯੰਗੈਸਟ ਪ੍ਰਧਾਨ ਮੰਤਰੀ ਹੈ ਪਿਛਲੇ 200 ਸਾਲਾਂ ਦੇ ਵਿੱਚ, ਤੇ ਭਾਰਤੀ ਮੂਲ ਦਾ ਦੱਸਿਆ ਜਾਂਦਾ, ਹਾਲਾਂਕਿ ਜਿਹੜਾ ਉਹ ਭਾਰਤੀ ਮੂਲ ਦੇ ਨਾਲ ਸੰਬੰਧ ਉਹਦਾ ਬਹੁਤ ਦੂਰ ਜਾ ਪੈਂਦਾ ਹੈ। ਦਾਦਾ ਤਾਂ ਉਹਦਾ ਗੁਜਰਾਂਵਾਲੇ ਦਾ ਸੀ ਜਿਹੜਾ ਇਸ ਵੇਲੇ ਪਾਕਿਸਤਾਨ ਦੇ ਵਿੱਚ ਹੈ, ਤੇ ਇਸ ਸਭ ਦੇ ਬਾਵਜੂਦ ਇੱਧਰ ਹੁਣ ਕੀ ਚੱਲ ਰਿਹਾ? ਕੱਲ ਮਹਿਬੂਬਾ ਮੁਫਤੀ ਜਿਹੜੀ ਆ
उन्हें एक बयान दिता वो की कहिंदे कि जे उत्थे इंग्लैंड दे विच भारतीय मूल का बंदा प्रधानमंत्री बन सकता तो असं उम्मीद रखते हैं कि भारत दे विच भी वह दिन आएगा जिदन घट गिणतियां चो कोई प्रधानमंत्री बनेगा। हुण इह सब तो बाद कांग्रेस दीआं वी कुछ इदां दीआं बयानबाजियां आउंदियां, भारतीय जनता पार्टी इसे नूं आधार बना के यह कहती है कि भाई ये तुसी जिहड़ा है ना भारत नूं बदनाम कर रहे हो अंतरराष्ट्रीय पद्धर ते, ते ये तुहाडी सौड़ी सोच का नतीजा है। पर मैनूं लगता कि इत्थे एक चीज़ तो वाजब हैगी, गल मननी पैगी दीपिका जी, ये भारतीय है घट गिणतियां दे विच ही है ना सिख, मनमोहन सिंह होरी प्रधानमंत्री बन चुके आ, वह घट गिणतियां दे विचों बने आ। ते जे जिस तरीके नाल जिहड़े संदर्भ दे विच महबूबा मुफ्ती गल करदे ने ते उहदे विच तुसी जदों APJ अब्दुल कलाम होरां नूं देखोगे वह तो राष्ट्रपति दे अहुदे ते बैठ चुके आ। तो यह कह देना कि कदी इत्थे भारत दे विच कोई घट गिणती अगे आया ही नहीं, मैनूं लगता है कि यह किसी होर पासे नूं तोरी जा रही है गल। हाँ, कांग्रेस थोड़ा जिहा रीफाइन करके इस गल नूं कहिंदी आ, कहिंदी वी हुण जिहड़े हालात बने हुए ने कि बहु गिणती बनाम घट गिणती जिहड़ी नफरत की पॉलिटिक्स की जाती है उहनूं इहदे तों सिक्ख्या लैणी चाहीदी है कि भाई उधर आ कुछ हो रहा असीं किहड़े पासे नूं तुर रहे हां। इहनूं कितने हद तक जस्टिफाई किया जा सकता, पर मैनूं लगता कि जिथे तुहानूं खुश होना चाहिए ठीक है, वह इंग्लैंड ने अपना प्रधानमंत्री चुन लिया, तुहानूं अपने वल देखना चाहिए असीं की करदे। सुनक होरां ने तो कल कहता असीं जिहड़ियां गलतियां कीतियां उन्होंने दोहरावांगे नहीं, उन्होंने सुधारांगे, उन्होंने तो सीधा ठा कर दी गल कहती असीं यूक्रेन नाल खड़े हाँ, खड़े रहांगे। तो साढ़े इत्थे की हो रहा, साढ़े इत्थे सिर्फ आरोप प्रति आरोप का सिलसिला चल रहा दीपिका जी, एहदे तो अलावा कुछ नहीं। साढ़े सियासतदाना ने किसी होर मुल्क के प्रधानमंत्री की चोण के उत्ते भी इधर एक दूजे नाल अपने सिंग फसा लिया, तो वैसे तो परवाह करन की भी लोड़ नहीं है, तुहानूं अपने मुल्क नूं बेहतर बनाउण की गल करनी चाहिए है। तो नाले इंग्लैंड, इंग्लैंड नूं लैके तो बड़िया चर्चावां ने, इहदे तो पहला जिहड़ा ओ मेरा ख्याल है कि जे आपां सिमरनजीत सिंह मान होरां की गल करिए, उन्हां दा कुछ दिन पहला दा बयान सीगा कि सूनक दा रिश्ता RSS नाल हैगा, उन्होंने इस तरीके की टिप्पणी की सी, मतलब जिन्ने मूँह उन्नियां गल्लां। ते जे इन्हां कल्ले कल्ले दीआं गल्लां नूं आपां करन लगे तो दीपिका जी इस प्रोग्राम दे विच रहना कख नहीं, इस करके आपां गल इत्थे खत्म कर दिंदे आ। जी बिल्कुल, और जसवीर जी ये नाल ही गल सवाल जो है अगला वो हरप्रीत सिंह सरा हुना दा है किसानों के धरने नूं लैके, वो कहिंदे CM मान तो बयान दे चुके ने कि असीं किसानों दीआं सारीआं मंगां मन लईआं, फिर किसान धरना खत्म क्यों नहीं कर रहे? मन लईआं कह देना ते उहनां नूं अमल च लिआउणा, दोनों च जमीन आसमान का फर्क है। भगवंत मान ने तो यह भी कहता सी ओल्ड पेंशन स्कीम लिया रहे हैं, आ गई है, लागू हो गई है, नहीं हुई जी। सो इस करके किसान कहिंदे कि सानू घट्टो घट वह चीज़ां हुंदियां दसो कित्थे हो रही ने, तुसी कित्थे किस तरीके नाल वह काम कर रहे हैं, वह चीज़ां सानू यह भरोसा दवाओ कि काम हो रहा है। कल्ला ऐलान कर देना नहीं है कि असी कर देंगे, तुहाडियां मंगां मन लईआं जी, देख लांगे, आ नहीं है। धरना इस करके लाया जा रहा, और लंपी स्किन की बीमारी का करके मारे गए पशुओं का मुआवजा दसो कित्थे मिल रहा, कितने कोई ऐलान किया भगवंत मान होर ने कि इन्ना इन्ना मुआवजा लंपी स्किन की बीमारी का करके मरे पशुओं लिए दिता जा रहा। पानिया की वंड, नहरी पानिया लैके कि बयान या कि ऐलान कर दिता गया, वो चीज़ा कितने गल पहुंचिया ने, आही मंगा लैके जड़े ये किसान बैठे ने। और हुण तां मंग एक होर जुड़ गई है दे विच कि धरने के दरमियान दो किसानों की मौत हो गई है। हुण किसान कहिंदे कि इन्हां लई भी 10-10 लाख रुपए का मुआवजा ते सरकारी नौकरी परिवार के मैंबर नूं दिओ, यह मंग होर जुड़ गई है नाले दे। ते नाल इह वी कहता कि आउण वाले दिनां दे विच इह संघर्ष होर तिखा किया जाएगा। मैनूं लगता कि सरकार नूं राबता बना के किसानां दे नाल कोई सहमति किसी गल ते बना लैनी चाहीदी, विच विच कार दा राह कढ लैणा चाहीदा दीपिका जी। जी बिल्कुल, और इहदे नाल ही चर्चा राकेश टिकैत हुणां दी चिट्ठी दी वी करदे हो जसवीर जी। दीपिका जी बिल्कुल, हुण जे किसानां दी गल कीती है तां तुसीं बड़ा महत्वपूर्ण ते सटीक सवाल कीता राकेश टिकैत होरां दे संदर्भ दे विच। बिहार दे विच इस वेले नीतीश कुमार ने RJD नाल मिलके सरकार बनाई हुई है जी। ते हुण गल्लां वड्डे पद्धर दीआं कीतीआं जा रहीआं ने, चर्चा है कि नीतीश कुमार PM कैंडीडेट भी हो सकदे आ, संभावना है इहदी 24 दे विच विरोधी धिरां दे वल्लों। राकेश टिकैत होरां ने चिट्ठी लिखी आ, उह कहिंदे 16 साल हो गए बिहार दे विच मंडी सिस्टम खत्म कीत्या नूं,
ਜਿਹਦਾ ਕਰਕੇ ਬਿਹਾਰ ਦੇ ਕਿਸਾਨਾਂ ਨੂੰ ਕਈ ਕਿਸਮ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਹਿੰਦੇ ਮੇਰੀ ਅਪੀਲ ਹੈ ਤੁਹਾਨੂੰ ਕਿ ਜੇ ਤੁਸੀਂ ਹੁਣ ਨਿੱਠ ਕੇ ਮੈਦਾਨ ਦੇ ਵਿੱਚ ਆਏ ਹੋ ਨਾ, ਸਰਕਾਰ ਤੁਹਾਡੀ ਹੈ, ਕਿਰਪਾ ਕਰਕੇ ਬਿਹਾਰ ਦੇ ਵਿੱਚ ਮੰਡੀ ਸਿਸਟਮ ਇੱਕ ਵਾਰੀ ਫਿਰ ਬਹਾਲ ਕਰੋ ਤਾਂ ਕਿ ਇੱਕ ਪਲੇਟਫਾਰਮ ਮਿਲ ਸਕੇ ਕਿਸਾਨਾਂ ਨੂੰ ਜਿੱਥੇ ਉਹ MSP ਤੇ ਆਪਣੀ ਫਸਲ ਵੇਚ ਸਕਣ। ਆਪਾਂ ਚਰਚਾ ਕਰਦੇ ਹਾਂ ਨਾ ਕਿ ਸਸਤਾ ਝੋਨਾ ਬਿਹਾਰ ਤੋਂ ਯੂਪੀ ਤੋਂ ਖਰੀਦ ਕੇ ਟਰੱਕ ਭਰ ਕੇ ਇੱਧਰ ਲਿਆ ਕੇ ਸੁੱਟ ਦਿੱਤਾ ਜਾਂਦਾ ਤੇ ਕਮਾਈ ਕੀਤੀ ਜਾਂਦੀ ਇੱਥੇ ਪੰਜਾਬ 'ਚ MSP ਤੇ ਵੇਚ ਕੇ ਕੁਝ ਵਪਾਰੀਆਂ ਦੇ ਵੱਲੋਂ। ਇਹ ਚੀਜ਼ਾਂ ਤਾਂਹੀਓ ਹੋ ਰਹੀਆਂ ਨੇ ਕਿਉਂਕਿ ਉੱਥੋਂ ਦੇ ਕਿਸਾਨਾਂ ਨੂੰ MSP ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਮੰਡੀ ਸਿਸਟਮ ਨਹੀਂ ਆ। ਸੋ ਟਿਕੈਤ ਹੋਰਾਂ ਨੇ ਅਪੀਲ ਕੀਤੀ ਹੈ ਕਿ ਮੰਡੀ ਸਿਸਟਮ ਨੂੰ ਜਿਹੜਾ ਆ ਉਹ ਦਰੁਸਤ ਕਰਨ ਲਈ ਤੁਸੀਂ ਦੁਬਾਰਾ ਹਮਲਾ ਮਾਰੋ। ਨਿਤੀਸ਼ ਕੁਮਾਰ ਹੋਰੀ ਇਹਦੇ ਉੱਤੇ ਕੀ ਕੰਮ ਕਰਦੇ ਆ, ਇਹ ਦੇਖਦੇ ਹਾਂ। ਜੀ ਬਿਲਕੁਲ, ਤਾਂ ਤਮਾਮ ਮੁੱਦਿਆਂ ਉੱਤੇ ਵਿਸਥਾਰ ਪੂਰਵਕ ਚਰਚਾ ਦੇ ਲਈ ਬਹੁਤ ਬਹੁਤ ਸ਼ੁਕਰੀਆ ਜਸਵੀਰ ਜੀ। ਸ਼ੁਕਰੀਆ ਦੀਪਿਕਾ ਜੀ। ਨਿਊਜ਼ ਦੈਟ ਮੈਟਰਸ ਦੇਖ ਰਹੇ ਦਰਸ਼ਕਾਂ ਦਾ ਵੀ ਧੰਨਵਾਦ। ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ TV ਪੰਜਾਬ।